जी का खालसा वाहेगुरु जी की फतेह। पतत पावन भगत वत्सल कृपा निदान जुगो जुग अटल प्रगट गुरां की देह प्रताख हार। तन तन सतगुरु श्री गुरु ग्रंथ साहिब महाराज जी दी परम पवित्र सत संगत हजूरी दे अंदर नामी पातशाह बंदगी दे पुंज शांति स्वरूप धन धन श्री गुरु तेग बहादुर साहिब जी महाराज दिना सतगुरां दे पावन पवित्र तप अस्थाना ते अमृत वेले दे समय तों हाजरियां भर रहे दर्शन दीदारे कर रहे गुरु प्यारे खालसा साध संगत जी गुरु साहिब जी ने बख्शिश कीती है जिड़ी चौकी पह फुटी वगन बहुत तरंग अचरज रूप संतन रज है नानक नाम है रंग। पोह फटाले दे समय दे विच सतगुरु साहिब जी ने सत संगत दा रंग बख्शिया है। जदों सूरज दी लाली धरती ते दिखाई देण शुरू होंदी हालां आकाश विच बदल जिहड़े ने ओह लाल भा मारन लग पैंदे ने। पोह फटाले दा समां कहिंदे जदों चिड़ियां चहकदियां ने पंछी बोलदे ने। इन्हां समयां च वी कई लोक बेसुध होके पए रहिंदे हन पर संत अचरजी रंग विच रंगे हुंदे नाम जपण वाले। उसे तरह ही साध संगत दे विच वी अचरजी रूप महाराज साहिब जी ने रचिया होया है ते पातशाह जी दी बख्शिश हो रही है। चिम चिम अमृत वरसदा थिम थिम करके लगातार झड़ी दे जिवें झड़ी लगती है वर्खा होंदी लगातार इवें थिम थिम करके छोटी कणी दा एक रस नाम दा मीह पै रहा है। छोटी कणी दा मीह ऐसा हुंदा है कि जिहड़ा टिब्बियां दे विच वी समा जांदा है। मोले धार बारिश हालां टिब्बियां च नहीं समाउंदी पर जो झड़ी दा मीह है छोटी कणी दी वर्खा है जिवें उह टिब्बियां च समाउंदी है। इवें साध संगत विच महाराज साहिब जी दी जदों कृपा हुंदी है गुरबाणी दी कथा विचार इह छोटी कणी दे मीह दे वांग सब दे हिरदे विच समा जांदी है। कई कीर्तन नाल ही आनंद लै जांदे ने उह मोहले धार बारिश है पर कईआं नूं समझ गुरबाणी दी कथा विचार दे नाल आउंदी है ते आओ महाराज साहिब जी दी बख्शी हुई सिखिया प्राप्त करन वास्ते जिवें गुरु गरीब नवाज जी बाणी उचरै साध जन अमहो चले झरणे अमृत दे झरणे ही वरस रहे ने गुरु नानक साहिब दी रसना तों उस झरने च आपां वी आनंद माणीए आत्मक इशनान करिए ते गुरु साहिब दी रहमत होवे। लड़ी वार गुरबाणी दी कथा विचार दे विच सुरती बिरती एकागर करके हाजरी लवाओ गुरु ग्रंथ साहिब महाराज गुरु तेग बहादुर साहिब दे सरूप दे ध्यान च दर्शन करिया करो। नवें पातशाह दे दर ते बैठे हैं भी महाराज जिवें तुसी बंदगी करदे सी इवें सानू भी बंदगी दी दात बख्शो। ऐसा सरूप बंदगी करदियां दा ध्यान च वसा के रसना करो पवित्र आखो सतनाम श्री वाहे गुरु साहिब जी। सतनाम श्री वाहे गुरु साहिब जी। सतनाम श्री वाहे गुरु साहिब जी। माज महला पंजवर चरण ठाकुर की हृदय सुमाणी। तन तन श्री गुरु ग्रंथ साहिब महाराज दे परम पवित्र अंग 105 दे उत्ते
ਅੱਜ ਦਾ ਇਹ ਲੜੀਵਾਰ ਉਪਦੇਸ਼ ਮਹਾਰਾਜ ਦਾ ਸੁਭਾਅ ਮਾਨ ਹੈ, ਜੋ ਰਾਗ ਮਾਝ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਬਾਣੀ ਮੁਖੋਂ ਪ੍ਰਗਟ ਹੋ ਰਹੀ ਹੈ। ਮਾਝ ਮਹੱਲਾ ਪੰਜਵਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਮਾਝ ਰਾਗ ਦੇ ਵਿੱਚ ਬਖਸ਼ਿਸ਼ ਕਰ ਰਹੇ ਨੇ। 31ਵਾਂ ਸ਼ਬਦ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਦਾ। 7 ਸ਼ਬਦ ਪਹਿਲਾਂ ਗੁਰੂ ਰਾਮਦਾਸ ਸਾਹਿਬ ਜੀ ਦੇ ਵੀ ਆਪਾਂ ਸਰਵਣ ਕੀਤੇ ਸਨ। ਅਤੇ ਪੰਚਮ ਪਾਤਸ਼ਾਹ ਕਹਿੰਦੇ ਨੇ ਚਰਨ ਠਾਕੁਰ ਕੇ ਹਿਰਦੈ ਸਮਾਣੇ, ਕਹਿੰਦੇ ਵੀ ਜੋ ਠਾਕੁਰ ਹੈ ਉਤਪਤੀ ਲੈਤਾ ਅਤੇ ਪ੍ਰਤ ਪਾਲਣਾ ਕਰਨ ਵਾਲਾ ਉਹਨੂੰ ਕਹਿੰਦੇ ਨੇ ਠਾਕੁਰ। ਉਸ ਠਾਕੁਰ ਪਰਮੇਸ਼ਰ ਦੇ ਜੋ ਚਰਨ ਹਨ, ਹੁਣ ਚਰਨ ਕਿਹੜੇ ਨੇ? ਮਹਾਰਾਜ ਦੇ ਚਿੱਤ ਚਰਨ, ਨਾਮ ਵਾਹਿਗੁਰੂ ਦਾ ਨਾਮ, ਇਹੀ ਚਰਨ ਨੇ। ਅਤੇ ਉਸ ਵਾਹਿਗੁਰੂ ਦੇ ਠਾਕੁਰ ਦੇ ਚਰਨ ਸਾਹਿਬ ਕਹਿੰਦੇ ਸਾਡੇ ਹਿਰਦੇ ਦੇ ਵਿੱਚ ਸਮਾਣੇ ਸਮਾ ਗਏ ਨੇ। ਸਮਾਉਣਾ ਕੀ ਹੈ? ਵੀ ਧਿਆਨ ਲੱਗ ਗਿਆ ਪਾਤਸ਼ਾਹ ਦੇ ਨਾਲ, ਬਿਰਤੀ ਠਹਿਰ ਗਈ ਵਾਹਿਗੁਰੂ ਦੇ ਸਰੂਪ ਦੇ ਵਿੱਚ, ਸਾਡੀ ਬਿਰਤੀ ਠਹਿਰ ਗਈ ਹੈ। ਜਾਂ ਅਨਪੁਰਖ 'ਚ ਕਹਿੰਦੇ ਨੇ ਵੀ ਜਿਨ੍ਹਾਂ ਜੀਵਾਂ ਦੇ, ਜਿਨ੍ਹਾਂ ਪਿਆਰਿਆਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਜੀ ਦੇ ਚਰਨ ਸਮਾਏ ਹੋਏ ਨੇ, ਚਰਨਾਂ ਦਾ ਧਿਆਨ ਵਸ ਗਿਆ ਹੈ। ਕਲ ਕਲੀਸ ਸਭ ਦੂਰ ਪਿਆਣੇ, ਉਹ ਧਿਆਨ ਵਿੱਚ ਮਸਤ ਹੋਣ ਦਾ ਲਾਭ ਉਹਨਾਂ ਨੂੰ ਕੀ ਹੋਇਆ? ਵੀ ਇੱਕ ਤਾਂ ਕਲ ਕਲਪਨਾ ਮਿਟ ਗਈ ਹੈ, ਕਲਪਨਾ ਜਾਂ ਕਲ ਨਾਮ ਝਗੜਿਆਂ ਦਾ ਵੀ ਹੈ, ਝਗੜੇ ਮਿਟ ਗਏ ਨੇ ਉਹਨਾਂ ਦੇ। ਝਗੜੇ ਵੀ ਦੋਵੇਂ ਤਰ੍ਹਾਂ ਦੇ ਹੈ, ਇੱਕ ਤੇ ਬਾਹਰੀ ਝਗੜਾ ਕੋਈ ਨਾ ਕੋਈ ਨੇਤੀ ਖੜਾ ਹੋਇਆ ਰਹਿੰਦਾ ਸੀ, ਐਵੇਂ ਕਦੀ ਕਿਸੇ ਨਾਲ ਖਹਿਬਾਜੀ, ਕਦੀ ਕਿਸੇ ਨਾਲ। ਉਹ ਝਗੜੇ ਵੀ ਮੁੱਕ ਗਏ ਆ ਹੁਣ, ਉਹ ਝਗੜੇ ਰਹਿ ਨਹੀਂ ਗਏ। ਕਿਸੇ ਨਾਲ ਝਗੜਨ ਨੂੰ ਮਨ ਹੀ ਨਹੀਂ ਕਰਦਾ, ਕਾਹਨੂੰ ਝਗੜਨਾ ਹੈ? ਹੰਗਤਾ ਅਤੇ ਮਮਤਾ, ਮੈਂ ਅਤੇ ਮੇਰੀ, ਬਸ ਇਸੇ ਕਰਕੇ ਅੜਿੱਕਾ ਅੜਦਾ ਸੀ। ਹੁਣ ਕਹਿੰਦੇ ਬਸ ਆਨੰਦ ਵਿੱਚ ਆ ਗਏ ਆ ਉਹ ਗੁਰਮੁਖ, ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਧਿਆਨ ਵਸਿਆ ਹੈ, ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਦੇ ਚਰਨਾਂ ਦਾ ਨਿਵਾਸ ਹੈ, ਉਹਨਾਂ ਦੇ ਪ੍ਰਤੱਖ ਝਗੜੇ ਵੀ ਮਿਟ ਗਏ ਅਤੇ ਮਨ ਦਾ ਝਗੜਾ ਵੀ ਮਿਟ ਗਿਆ। ਵਾਰ ਵਾਰ ਝਗੜਨਾ ਪੈਂਦਾ ਸੀ, ਮਨਾ ਇੱਧਰ ਸਿਮਰਨ ਕਰ, ਸੰਗਤ ਕਰ। ਉਹ ਕਹਿੰਦਾ ਸੀ ਮੈਂ ਆਪਣੀਆਂ ਮਨ ਆਈਆਂ ਕਰੂੰ, ਮੈਂ ਹੋਰ ਕਿਸੇ ਪਾਸੇ ਜਾਣਾ। ਇਹਨੂੰ ਕਹਿੰਦੇ ਸੀ ਵੀ ਬਾਣੀ ਪੜ੍ਹ, ਉਹ ਕਹਿੰਦਾ ਵੀ ਮੈਂ TV ਵੇਖਣਾ। ਕਹਿੰਦੇ ਸੀ ਵੀ ਤੂੰ ਸੰਗਤ ਵਿੱਚ ਆਇਆ ਕਰ, ਮਨ ਕਹਿੰਦਾ ਸੀ ਮੈਂ ਸੌਣਾ ਹਾਲਾਂ। ਇਵੇਂ ਝਗੜਾ ਜਿਹਾ ਜਿਹੜਾ ਪਿਆ ਰਹਿੰਦਾ ਸੀ, ਕਹਿੰਦੇ ਮਿਟ ਗਿਆ। ਹੁਣ ਕਿਵੇਂ ਮਿਟ ਗਿਆ? ਹੁਣ ਮਨ ਮੰਨ ਗਿਆ ਹੈ, ਕਹਿੰਦਾ ਠੀਕ ਹੈ, ਹੁਣ ਇਹ ਅੰਮ੍ਰਿਤ ਵੇਲੇ ਉੱਠਣ ਨੂੰ ਮੰਨ ਗਿਆ, ਬਾਣੀ ਪੜ੍ਹਨ ਨੂੰ ਮੰਨ ਗਿਆ, ਨਾਮ ਜਪਣ ਨੂੰ ਮੰਨ ਗਿਆ, ਸੰਗਤ ਕਰਨੀ ਹੈ, ਚਲੋ ਸੇਵਾ ਕਰਕੇ ਆਉਂਦੇ। ਹੁਣ ਇਹ ਤਾਂ ਆਪ ਕਹਿੰਦਾ, ਕਹਿੰਦੇ ਮਨ ਐਸਾ ਗਿੱਝ ਗਿਆ, ਕਹਿੰਦੇ ਵੀ ਹੁਣ ਆਪ ਕਹਿੰਦਾ ਵੀ ਚੱਲੀਏ ਸੇਵਾ ਕਰੀਏ, ਅੱਜ ਸੰਗਤ ਦੇ ਜੋੜੇ ਝਾੜੀਏ। ਨੀਂਦ ਕਹਿ ਰਹੀ ਹੈ, ਜ਼ੋਰ ਪਾ ਰਹੀ ਹੈ, ਪਰ ਮਨ ਭਰੇ ਕਹਿੰਦਾ ਹਟ ਜਾ, ਹੁਣ ਮੈਂ ਜੋੜਿਆਂ ਦੀ ਸੇਵਾ 'ਚ ਰਹਿ ਜਾ, ਲੰਗਰ 'ਚ ਸੇਵਾ ਕਰਨੀ ਹੈ, ਜਾ ਕੇ ਨਿਤਨੇਮ ਕਰਨਾ, ਗੁਰੂ ਘਰ ਦਰਸ਼ਨ ਕਰਨੇ ਹੈ, ਕਥਾ ਕੀਰਤਨ 'ਚ ਹਾਜ਼ਰੀ ਭਰਨੀ ਹੈ। ਇਵੇਂ ਮਨ ਦੇ ਜਿਹੜੇ ਕਲਪਨਾ ਸੀ, ਜਿਹੜੇ ਝਗੜੇ ਸਨ, ਉਹ ਵੀ ਅੰਦਰੋਂ ਵੀ ਮਿਟ ਗਏ ਅਤੇ ਬਾਹਰ ਦੇ ਝਗੜੇ ਵੀ ਮਿਟ ਗਏ। ਅਤੇ ਨਾਲ ਹੀ ਕਲੇਸ਼, 5 ਕਲੇਸ਼ ਪਏ ਰਹਿੰਦੇ ਸਨ, ਅਵਿਦਿਆ, ਰਾਗ, ਦੁਵੇਸ਼, ਅਭਿਨਿਵੇਸ਼, ਅਵਿਦਿਆ, ਅਸਮਤਾ, ਇਹ 5 ਕਲੇਸ਼ ਸੀ। ਰਾਗ ਦੁਵੇਸ਼, ਆਪਣਾ ਪਰਾਇਆ, ਇਹ ਹਰ ਵੇਲੇ ਕੰਮ ਚੱਲਦਾ ਰਹਿਣਾ, ਇਹ ਮੇਰਾ ਹੈ, ਇਹ ਬਗਾਨਾ ਹੈ, ਇਵੇਂ ਰਾਗ ਅਤੇ ਦੁਵੇਸ਼ ਬਣਿਆ ਰਹਿਣਾ, ਇਹ ਮੈਂ ਕਿਉਂ ਦੇਵਾਂ? ਇਹ ਸਹੂਲਤ ਮੈਂ ਆਪਣੇ ਨੂੰ ਦਊਂਗਾ, ਅਸੀਂ ਲੋਕਾਂ ਵਾਸਤੇ ਥੋੜ੍ਹਾ ਕੰਮ ਕਰਦੇ ਹਾਂ, ਅਸੀਂ ਆਪਣੇ ਘਰੇ ਖੜਾਂਗੇ ਸਭ ਕੁਝ, ਇਹੋ ਜਿਹੀ ਗੱਲ ਬਣੀ ਰਹਿੰਦੀ ਸੀ। ਹੁਣ ਸਾਰਾ ਇਉਂ ਜਾਪਦਾ ਵੀ ਜੋ ਕਿਰਤ ਕਰਦੇ ਹਾਂ ਵੀ ਜੇ ਚੋ ਕਿਸੇ ਦਾ ਭਲਾ ਕਰ ਦਾਂਗੇ ਤਾਂ ਸਾਡਾ ਹੀ ਭਲਾ ਹੈ। ਹੁਣ ਉਹ ਰਹਿ ਨਹੀਂ ਗਈ ਰਖਾ ਜੀ, ਰਾਗ ਦੁਵੇਸ਼ ਮੁੱਕ ਗਿਆ ਹੈ, ਅਵਿੱਦਿਆ ਮੁੱਕ ਗਈ ਹੈ। ਹੁਣ ਧਰਮ ਦੇ ਵੱਲੋਂ ਅਸੀਂ ਪਹਿਲਾਂ ਅਵਿੱਦਿਅਕ ਸਾਂ, ਧਰਮ ਦੀ ਸੋਝੀ ਆ ਗਈ ਹੈ ਵੀ ਜੀਵਨ ਮਿਲਿਆ ਹੀ ਇਸ ਕਰਕੇ ਹੈ ਵੀ ਇਸ ਜੀਵਨ ਨੂੰ ਨੇਕ ਪਾਸੇ ਲਾਉਣਾ ਹੈ। ਨਾਮ ਬਾਣੀ ਸੇਵਾ ਸਿਮਰਨ ਅਭਿਆਸ ਕਰਦੇ ਹਾਂ, ਧਰਮ ਦੀ ਕਿਰਤ ਵੀ ਨਾਲ ਕਰੀ ਜਾਣੀ ਹੈ,
ਗ੍ਰਿਸ਼ਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਪੂਰਾਇਣ ਬ੍ਰਹਮ ਗਿਆਨੀਆਂ ਵਰਗਾ ਜੀਵਨ ਵੀ ਰੱਖਣਾ ਹੈ। ਹੁਣ ਇਹ ਅਵਿੱਦਿਅਕ ਸਾਂ ਜਿਹੜੇ ਪਹਿਲਾਂ ਉਹ ਅਵਿੱਦਿਆ ਵੀ ਮੁੱਕ ਗਈ। ਪੰਜ ਕਲੇਸ਼ ਨੇ ਨਾ, ਰਾਗ ਦਵੈਸ਼ ਅਵਿੱਦਿਆ ਅਸਮਤਾ। ਅਸਮਤਾ ਹੁੰਦੀ ਵੀ ਇਹ ਕਿਸੇ ਨਾਲ ਮੇਲ ਹੋਣਾ ਹੀ ਨਾ, ਵਿਚਾਰ ਮਿਲਣੇ ਨਾ, ਉਹ ਬਸ ਇੱਕ ਦੂਸਰੇ ਨਾਲ ਫਿਰ ਖਾਈ ਜਾਣਾ ਐਵੇਂ ਹੀ ਜਦੋਂ ਵਿਚਾਰਾਂ ਦਾ ਮੇਲ ਨਾ ਹੋਣਾ। ਅਭਿਨਿਵੇਸ਼ ਸਭ ਕੁਝ ਕਹਿੰਦੇ ਵੀ ਹੁਣ ਕਿਸੇ ਦੇ ਐਵੇਂ ਦੋਸ਼ ਰੋਪਣੇ, ਈਰਖਾ ਕਰਨੀ ਸਭ ਕੁਝ ਮੁੱਕ ਗਿਆ ਹੈ। ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ੁਰ ਦੇ ਚਰਨ ਵੱਸ ਗਏ, ਧਿਆਨ ਜਿਨ੍ਹਾਂ ਦੇ ਦਿਲ 'ਚ ਵਾਹਿਗੁਰੂ ਦਾ ਵੱਸ ਗਿਆ, ਸਾਡੇ ਮਹਾਰਾਜ ਕਹਿੰਦੇ ਵਸੇ ਆ ਤਾਂ ਸਾਡੇ ਵੀ ਇਹ ਕੱਲ ਕਲੇਸ਼ ਮਿਟ ਗਏ ਨੇ। ਜਿਨ੍ਹਾਂ ਵੀ ਗੁਰਮੁਖਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਚਰਨਾਂ ਦਾ ਧਿਆਨ ਹੈ, ਕੱਲ ਕਲੇਸ਼ ਝਗੜੇ ਬਿਪਤਾ ਸਭ ਦੂਰ ਪਏ ਆਣੇ। ਪਏ ਆਣੇ ਹੁੰਦੇ ਵੀ ਪਿਆਨਾ ਹੀ ਕਰ ਗਏ ਆ, ਪਲਾਇਣ ਕਰ ਗਏ, ਚਲੇ ਗਏ, ਹੁਣ ਸਭ ਖਤਮ ਹੋ ਗਏ, ਹੁਣ ਰਹਿ ਹੀ ਨਹੀਂ ਕੋਈ ਗਿਆ। ਸਾਂਦ ਸੁਖ ਸਹਿਜ ਤੁਨੇ ਉਪਜੀ। ਤਾਂ ਫਿਰ ਜਦੋਂ ਕਲਾ ਮੁੱਕੇ ਤੇ ਕਲੇ ਤੋਂ ਬਾਅਦ ਕੀ ਹੁੰਦੀ? ਸ਼ਾਂਤੀ ਆਉਂਦੀ ਹੈ ਨਾ। ਹੁਣ ਜਦੋਂ ਕਲੇਸ਼ ਚਲੇ ਗਏ, ਜਦੋਂ ਕਲਪਨਾ ਝਗੜੇ ਮੁੱਕ ਗਏ, ਫਿਰ ਸ਼ਾਂਤ ਕਹਿੰਦੇ ਵੀ ਸ਼ਾਂਤੀ ਪ੍ਰਾਪਤ ਹੋ ਗਈ ਹੈ। ਹੁਣ ਕਲੀ ਸ਼ਾਂਤੀ ਨਹੀਂ ਪ੍ਰਾਪਤ ਹੋਈ, ਸੁਖ ਸਹਿਜ ਅਚੁੱਤ ਸੁਖ ਪ੍ਰਾਪਤ ਹੋ ਗਿਆ ਹੈ, ਜਾਂ ਸਹਿਜ ਸੁਖ ਦੀ ਧੁਨੀ ਉਪਜਾਈ ਹੈ ਅੰਦਰ, ਸਹਿਜੇ ਹੀ ਹੁਣ ਸੁਖੀ ਹੈ। ਬਸ ਇਉਂ ਜਾਪਦਾ ਵੀ ਹੁਣ ਆਨੰਦਿਤ ਹੈ, ਜਿੰਨਾ ਆਨੰਦ ਹੁਣ ਆ ਰਿਹਾ, ਜਿੰਨਾ ਸੁਖ ਹੁਣ ਆ ਰਿਹਾ, ਕਹਿੰਦੇ ਵੀ ਕਿਸੇ ਪਦਾਰਥ ਵਿੱਚੋਂ ਵੀ ਨਹੀਂ ਸੀ ਆਇਆ। ਪਹਿਲਾਂ ਸ਼ਾਂਤੀ ਚਾਹੁੰਦੇ ਸਨ, ਵੀ ਇਕੱਲੇ ਕਿਤੇ ਬੈਠੀਏ, ਉਹਨੂੰ ਸ਼ਾਂਤੀ ਕਹਿੰਦੇ ਹਾਂ, ਵੀ ਇਕਾਂਤ ਵਿੱਚ ਬਹਿ ਜਾਈਏ ਜਿੱਥੇ ਕੋਈ ਆਏ ਆਵੇ ਨਾ ਜਾਵੇ ਨਾ, ਵੀ ਇਹ ਸ਼ਾਂਤੀ ਹੈ। ਪਹਿਲਾਂ ਸੁੱਖ ਸਮਝਦੇ ਸੀ ਵੀ ਸੋਹਣੀ ਸੌਣ ਵਾਸਤੇ ਸੇਜਾ ਹੋਵੇ, ਸੁੱਖ ਸਹੂਲਤਾਂ ਹੋਣ, ਮੌਸਮ ਦੇ ਹਿਸਾਬ ਨਾਲ ਖਾਣ ਪੀਣ ਨੂੰ ਚੰਗਾ ਹੋਵੇ, ਇਹੀ ਸੁੱਖ ਹੈ। ਪਰ ਉਹ ਮਿਲਿਆ ਹੀ ਨਹੀਂ ਸੀ, ਸਮਝਿਆ ਸੀ ਨਾ, ਯਤਨ ਤਾਂ ਬੜੇ ਕੀਤੇ, ਇਕੱਲੇ ਬੈਠੇ ਹਾਂ ਵੀ ਚਿੰਤਾ ਨਹੀਂ ਸੀ ਮੁੱਕਦੀ। ਗੁੱਠ ਵਿੱਚ ਬੈਠੇ ਰਹਿਣਾ, ਘਰ ਦੇ ਅੰਦਰ ਵੜ ਕੇ ਬੈਠੇ ਰਹਿਣਾ ਵੀ ਸ਼ਾਂਤੀ ਆਊਗੀ, ਪਰ ਸ਼ਾਂਤੀ ਉੱਥੇ ਵੀ ਨਹੀਂ ਸੀ ਆਉਂਦੀ, ਉੱਥੇ ਵੀ ਮਨ ਤੜਫਦਾ ਹੀ ਰਹਿੰਦਾ ਸੀ। ਉੱਥੇ ਮਨ ਕਹਿੰਦਾ ਸੀ ਬਾਹਰ ਚੱਲੀਏ, ਬਾਹਰ ਭਟਕੀਏ, ਇੱਧਰ ਚਲੇ ਜਾਈਏ, ਮਾਰਕੀਟ ਚਲੇ ਜਾਈਏ, ਕਿਤੇ ਹੋਰ ਫਿਰ ਤੁਰ ਆਈਏ, ਕਿਸੇ ਨਾਲ ਗੱਲਾਂ ਕਰ ਲਈਏ। ਅੰਦਰ ਬੈਠਾ ਕਹਿੰਦਾ ਫੋਨ ਹੀ ਵੇਖ ਲਈਏ, ਚਲੋ ਕਿਸੇ ਨੂੰ ਫੋਨ ਲਾ ਲਓ, ਗੱਲ ਕਰ ਲਓ। ਉਹ ਤੜਫਣਾ ਮੁੱਕੀ ਨਹੀਂ ਸੀ, ਪਰ ਹੁਣ ਗੁਰੂ ਦੀ ਕਿਰਪਾ ਹੋਈ, ਕਹਿੰਦੇ ਸ਼ਾਂਤੀ ਆ ਗਈ ਹੈ। ਭਾਵੇਂ ਆਲੇ ਦੁਆਲੇ 50 ਜਾਣੇ ਬੈਠੇ ਹੋਣ, ਪਰ ਫਿਰ ਵੀ ਐਨ ਸ਼ਾਂਤ ਹੈ, ਸੁੱਖ ਪ੍ਰਾਪਤ ਹੋ ਗਿਆ ਏ। ਹੁਣ ਉਹ ਸੁੱਖ ਪ੍ਰਾਪਤ ਹੋਇਆ ਏ ਜਿਹੜਾ ਸਾਧ ਸੰਗਤ ਸੁਹਾਗਣ ਅਤੇ ਪ੍ਰਤੀਬਤਾ ਔਰਤ ਨੂੰ ਪ੍ਰਾਪਤ ਹੁੰਦਾ। ਪਤੀਬਰਤਾ ਔਰਤ ਨੂੰ ਸੁੱਖ ਕਿਹੜਾ ਪ੍ਰਾਪਤ ਹੁੰਦਾ ਏ? ਵੀ ਰੁੱਖੋ ਭੋਜਨ ਭੂਮ ਸੈਨ ਸਖੀ ਪ੍ਰੇ ਸੰਗ ਸੁਖ ਬਿਹਾਰ। ਵੀ ਜਿਹੜੀ ਪਤੀਬਰਤਾ ਔਰਤ ਹੈ, ਖਾਣ ਨੂੰ ਰੁੱਖਾ ਮਿੱਸਾ ਜਿਹਾ ਮਿਲ ਜੇ, ਧਰਤੀ 'ਤੇ ਵੀ ਸੋਨਾ ਪੈ ਜਾਵੇ, ਉਹ ਇਹ ਚੀਜ਼ਾਂ ਵੀ ਕਬੂਲ ਕਰ ਲੈਂਦੀ ਹੈ ਜੇ ਪਤੀ ਦਾ ਉਹਨੂੰ ਸਾਥ ਮਿਲਿਆ ਰਹੇ। ਫਿਰ ਸੰਗ ਉਹ ਸਮਝਦੀ ਹੈ ਵੀ ਪਤੀ ਸਿਰ ਦਾ ਸਾਈਂ ਪਾਸ ਹੈ, ਕੋਲ ਹੈ, ਨਾਲ ਹੈ, ਤਾਂ ਵੀ ਸੁੱਖਾਂ ਨਾਲ ਹੀ ਲੰਘ ਜਾਂਦੀ ਹੈ ਰੁੱਖਾ ਮਿੱਸਾ ਖਾ ਕੇ ਵੀ। ਜੇ ਫਿਰ ਸਿਰ ਦਾ ਸਾਈਂ ਕੋਲ ਨਹੀਂ ਹੈ, ਚੰਗੀਆਂ ਸੇਜਾਂ, ਚੰਗੇ ਵਸਤਰ, ਚੰਗੇ ਖਾਣੇ ਵੀ ਵੱਢ ਖਾਣ ਨੂੰ ਪੈਂਦੇ ਨੇ। ਇਸ ਤਰ੍ਹਾਂ ਦੀ ਅਵਸਥਾ ਹੁਣ ਬਣ ਗਈ ਹੈ ਵੀ ਭਾਵੇਂ ਕੁਝ ਮਿਲੇ ਨਾ ਮਿਲੇ, ਫਿਰ ਵੀ ਸਹਿਜ ਸੁੱਖ ਹੈ, ਅੜੋਲ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਸਹਿਜ ਸੁੱਖ ਦੀ ਧੁਨੀ ਉਪਜਾਉਂਦੀ ਹੈ ਅੰਦਰ। ਧੁਨੀ ਹੁੰਦੀ ਵੀ ਲਗਾਤਾਰ ਸਹਿਜ ਵਿੱਚ, ਸਹਿਜ ਗਿਆਨ ਵਿੱਚ, ਆਨੰਦ ਦੇ ਵਿੱਚ, ਸੁੱਖ ਦੇ ਵਿੱਚ, ਆਤਮਿਕ ਸੁੱਖ ਪ੍ਰਾਪਤ ਹੋ ਗਿਆ। ਇਸ ਸੁੱਖ ਦੇ ਅੰਦਰ ਇੱਕੋ ਹੀ ਆਵਾਜ਼ ਆਉਂਦੀ ਅੰਦਰੋਂ ਹਰ ਵੇਲੇ, ਉਹ ਆਵਾਜ਼ ਬਾਹਰ ਵੀ ਜਦੋਂ ਪ੍ਰਗਟ ਹੋਵੇ ਤਾਂ ਕਹੀਦਾ ਹੈ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਇਵੇਂ ਸਿਮਰਨ ਦੀ ਧੁਨੀ ਹੁਣ ਲਗਾਤਾਰ ਉੱਠਦੀ ਹੈ, ਸਿਮਰਨ ਚੱਲਦਾ ਹੈ। ਸਿਮਰਨ ਸਾਧ ਸੰਗਤ ਜੀ, ਸਾਰਾ ਦਿਨ ਬੰਦਾ ਥੱਕਾ ਟੁੱਟਾ, ਕਈ ਤਰ੍ਹਾਂ ਦੇ ਕੰਮ ਝਗੜੇ ਝਮੇਲੇ ਬਾਹਰ ਤੁਰਿਆ ਫਿਰਦਿਆਂ ਹੁੰਦੇ ਆ। ਸ਼ਾਮ ਨੂੰ ਸੌਣ ਤੋਂ ਪਹਿਲਾਂ 15 ਮਿੰਟ ਹੀ ਕਿਤੇ ਸਿਮਰਨ ਹੋ ਜਾਏ ਨਾ, 15 ਮਿੰਟ ਹੀ, ਸਾਰੇ ਦੁੱਖ ਕਲੇਸ਼ ਸਾ ਘਾਟੇ ਵਾਧੇ ਦਿਨ ਦੇ ਦੂਰ ਹੋ ਜਾਂਦੇ ਆ। ਅੰਮ੍ਰਿਤ ਵੇਲੇ ਸਾਨੂੰ ਯਤਨ ਕਰਨਾ ਚਾਹੀਦਾ ਵੀ ਕਿਸੇ ਵੀ ਕੰਮ 'ਚ ਜਾਂਦੇ ਆਪਾਂ, ਤੜਕੇ 15 ਮਿੰਟ ਘੱਟੋ ਘੱਟ ਹੈ, ਵੱਧ ਤਾਂ ਫਿਰ ਆਨੰਦ ਹੀ ਬਣ ਜੇ। 15 ਕੁ ਮਿੰਟ ਤਾਂ ਘੱਟੋ ਘੱਟ, ਇਹ ਅੱਧੀ ਕੁ ਘੜੀ ਦੇ ਲਾਗੇ ਦਾ ਸਮਾਂ ਬਣ ਜਾਂਦਾ ਵੀ ਅੱਧੀ ਕੁ ਘੜੀ ਦਾ ਜਿਹੜਾ ਸਮਾਂ ਹੈ ਇਹ ਸਿਮਰਨ ਹੋ ਜਾਣਾ ਚਾਹੀਦਾ ਹੈ। ਨੇਤੀ ਨੇਤੀ ਕਰਕੇ ਵੇਖ ਲਓ, ਇਹ ਤਾਂ ਕਹਿਣ ਦੀਆਂ ਗੱਲਾਂ ਨਹੀਂ ਹੈ ਵੀ ਇਹ ਕੋਈ ਪਰਮੇਸ਼ਰ ਦਾ ਨਾਮ ਜਾਂ ਸਿਮਰਨ ਵੀ ਕਿਸੇ ਨੂੰ ਕਹੀ ਜਾਣਾ, ਇਹ ਜਦੋਂ ਕੋਈ ਜਪਦਾ ਫਿਰ ਉਹ ਆਪ ਅਨੁਭਵ ਕਰਦਾ ਹੈ। ਬਿਲਕੁਲ ਠੀਕ ਗੱਲ ਹੈ, ਕਿਉਂਕਿ ਸਾਡੇ ਗੁਰੂ ਨੇ ਕਹੀ ਹੈ ਨਾ, ਇਹ ਕਿਸੇ ਪ੍ਰਚਾਰਕ ਦੀ, ਕਿਸੇ ਵਿਦਵਾਨ ਦੀ ਜਾਂ ਕਿਸੇ ਕਥਾਕਾਰ ਦੀ ਗੱਲ ਨਹੀਂ ਹੈ, ਇਹ ਗੱਲ ਗੁਰੂ ਦੀ ਹੈ। ਸਤਿਗੁਰੂ ਸਾਹਿਬ ਜੀ ਨਾਮ ਜਪਣ ਨੂੰ ਪ੍ਰੇਰਨਾ ਕਰਦੇ ਨੇ, ਅਤੇ ਸਿਮਰਨ ਜੇ ਕਰਕੇ ਵੇਖ ਲਈਏ ਨਾ ਇੱਕ ਵਾਰ ਰੋਜ਼ ਹੀ ਅੰਮ੍ਰਿਤ ਵੇਲੇ, ਕਿਸੇ ਵੀ ਕੰਮ 'ਤੇ ਜਾਣਾ, ਪੜ੍ਹਾਈ 'ਤੇ ਜਾਣਾ, ਨੌਕਰੀ 'ਤੇ ਜਾਣਾ, ਵਪਾਰ 'ਤੇ ਜਾਣਾ, ਵਾਹੀ ਖੇਤੀ ਕਰਨੀ ਹੈ, ਸਿਮਰਨ 15 ਕੁ ਮਿੰਟ ਕਰਕੇ ਵੇਖੋ, ਅਭਿਆਸ ਹੋਊ ਜਦੋਂ 7 ਦਿਨਾਂ ਦਾ 10 ਦਿਨਾਂ ਦਾ, ਫਿਰ ਆਪੇ ਹੀ ਪਤਾ ਲੱਗਣ ਲੱਗ ਪਊ ਵੀ ਕੀ ਆਨੰਦ ਬਣਦਾ। ਸਾਰਾ ਦਿਨ ਮਨ ਸ਼ਾਂਤ ਰਹਿੰਦਾ ਹੈ, ਫਿਰ ਕਿਸੇ ਤਰ੍ਹਾਂ ਦਾ ਕੋਈ ਝਮੇਲਾ ਨਹੀਂ ਪੈਂਦਾ, ਪਰੇਸ਼ਾਨੀ ਨਹੀਂ ਆਉਂਦੀ, ਮਨ ਨੂੰ ਧੀਰਜ ਰਹਿੰਦੀ ਹੈ, ਅੰਦਰੋਂ ਹਰ ਇੱਕ ਮੁਸੀਬਤ ਨੂੰ ਝੱਲਣ ਦੀ ਸਮਰੱਥਾ ਆਉਂਦੀ ਹੈ ਅੰਦਰ ਨਾਮ ਜਪਿਆਂ। ਸੋ ਸਤਿਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਦਾ ਧਿਆਨ ਵੱਸ ਗਿਆ, ਦੁੱਖ ਦੂਰ ਹੋਏ, ਸ਼ਾਂਤੀ ਆਈ, ਸੁੱਖ ਆਇਆ, ਸਹਿਜ ਮਿਲਿਆ, ਨਾਮ ਦੀ ਧੁਨੀ ਅੰਦਰ ਸਦਾ ਚੱਲਦੀ ਰਹਿੰਦੀ, ਉਪਜੀ ਹੈ, ਪੈਦਾ ਹੋ ਆਈ ਹੈ, ਸਾਧੂ ਸੰਗ ਨਿਵਾਸ ਜੀਓ, ਤੇ ਸਾਧੂ ਗੁਰੂ ਨਾਨਕ ਸਾਹਿਬ ਦੀ ਸੰਗਤ ਵਿੱਚ ਉਹਨਾਂ ਦਾ ਨਿਵਾਸਾ ਨਿਵਾਸ ਹੋ ਗਿਆ ਹੈ, ਸੰਗਤ ਵਿੱਚ ਹੀ ਵੱਸਦੇ ਨੇ ਸਦਾ, ਉਹ ਸੰਗਤ ਦੇ ਨਾਲ ਮੇਲ ਮਿਲਾਪ, ਬਹਿਣੀ ਉੱਠਣੀ ਸਭ ਸਤ ਸੰਗਤ ਦੇ ਨਾਲ, ਕਿਉਂਕਿ ਪਤਾ ਹੈ ਵੀ ਇਹ ਸੰਗਤ ਹੀ ਸਭ ਤੋਂ ਉੱਤਮ ਹੈ। ਹੋਰ ਪਾਰਟੀਆਂ 'ਚ ਜਾਣਾ, ਇੱਧਰ ਉੱਧਰ ਜਾਣ ਨਾਲੋਂ, ਬੇਫਜ਼ੂਲ ਸਮਾਂ ਖਰਾਬ ਕਰਨ ਨਾਲੋਂ, ਉਹ ਸੰਗਤ ਵਿੱਚ ਨਿਵਾਸ ਰੱਖਦੇ ਹਨ ਜੀ। ਲਾਗੀ ਪ੍ਰੀਤ ਨਾ ਟੁੱਟੇ ਮੂਲੇ, ਤੇ ਜਿਨ੍ਹਾਂ ਦੀ ਪ੍ਰੀਤ ਸਤ ਸੰਗਤ ਵਿੱਚ ਆਉਣ ਕਰਕੇ ਵਾਹਿਗੁਰੂ ਨਾਲ ਲੱਗ ਗਈ ਹੈ, ਸੰਗਤ ਰਾਹੀਂ ਲੱਗੀ ਹੋਈ ਪ੍ਰੀਤ ਫਿਰ ਮੂਲੇ ਉੱਕਾਈ ਟੁੱਟਦੀ ਨਹੀਂ, ਫਿਰ ਬਿਲਕੁਲ ਉਹ ਪਿਆਰ ਜਿਹੜਾ ਲੱਗ ਗਿਆ ਇੱਕ ਵਾਰ ਮਹਾਰਾਜ ਸਾਹਿਬ ਨਾਲ ਸੰਗਤ ਕਰਨ ਕਰਕੇ, ਉਹ ਪਿਆਰ ਨਹੀਂ ਟੁੱਟਦਾ, ਪਿਆਰ ਘਟਦਾ ਨਹੀਂ ਹੈ। ਫਿਰ ਹਰ ਅੰਦਰ ਬਾਹਰ ਰਹਿਆ ਭਰ ਪੂਰੀ, ਸਗੋਂ ਉਸ ਪ੍ਰੇਮ ਦਾ ਸਦਕਾ ਨਾਮ ਜਪਦਿਆਂ ਇਸ ਗੱਲ ਦਾ ਅਨੁਭਵ ਹੋ ਜਾਂਦਾ, ਸੋਝੀ ਆ ਜਾਂਦੀ ਹੈ ਵੀ ਜਿਸ ਵਾਹਿਗੁਰੂ ਨੂੰ ਪਹਿਲਾਂ ਕਿਤੇ 7ਵੇਂ ਪਤਾਲ ਵਿੱਚ ਜਾਂ 7ਵੇਂ ਆਕਾਸ਼ ਵਿੱਚ ਮੰਨੀ ਬੈਠੇ ਸਾਂ, ਜਦੋਂ ਕੋਈ ਗੱਲ ਕਰਨੀ ਤੇ ਕਹਿਣਾ ਉਹ ਵੇਖੋ ਉੱਤੇ ਨੀਲੀ ਛੱਤ ਵਾਲਾ ਤੇ ਵਹਿੰਦਾ ਹੀ ਹੈ, ਇੱਥੇ ਵੀ ਬਿਰਤੀ ਠਹਿਰੀ ਹੋਈ ਸੀ ਪਹਿਲਾਂ, ਇੱਦਾਂ ਹੀ ਠਹਿਰੀ ਹੈ ਨਾ ਸਾਡੀ ਸਾਰਿਆਂ ਦੀ ਗੱਲਬਾਤ, ਕੋਈ ਕਰਦੇ ਹਾਂ ਕੋਈ ਚੱਲੇ ਗੱਲਬਾਤ ਤਾਂ ਉਹਦੇ ਵਿੱਚ ਜੇ ਰੱਬ ਦਾ ਜ਼ਿਕਰ ਕਰਨਾ ਹੋਵੇ, ਕਹਿੰਦੇ ਉਹ ਬੈਠਾ ਉੱਤੇ ਨੀਲੀ ਛੱਤ ਵਾਲਾ ਵੇਖ ਹੀ ਰਿਹਾ ਹੈ, ਭਾਵੇਂ ਕਿ ਇਹਦੇ ਵਿੱਚ ਕੋਈ ਝੂਠ ਨਹੀਂ ਹੈ ਵੀ ਉਹ ਨੀਲੀ ਛੱਤ ਦਿਖਦੀ ਵੀ ਉਸੇ ਦੀ ਹੈ, ਮਾਲਕ ਤਾਂ ਵਾਹਿਗੁਰੂ ਹੀ ਹੈ, ਪਰ ਉੱਥੇ ਕਹਿਣ ਤੋਂ ਭਾਵ ਸਾਡਾ ਹੁੰਦਾ ਵੀ ਰੱਬ ਉੱਤੇ ਹੈ, ਅਸੀਂ ਉੱਪਰ ਰੱਬ ਮੰਨਦੇ ਹਾਂ, ਆਕਾਸ਼ 'ਚ ਉੱਥੇ ਹੈਗਾ ਤਾਂ ਹੈ, ਪਰ ਇਹ ਮਤਲਬ ਨਹੀਂ ਵੀ ਉੱਥੇ ਹੀ ਹੈ, ਉਹ ਤਾਂ ਅੰਦਰ ਵੀ ਹੈ ਸਾਡੇ, ਉਹ ਅੰਦਰ ਬੈਠਾ ਉਹੀ ਹੈ, ਤਾਂ ਹੀ ਆਪਾਂ ਤੁਰੇ ਫਿਰਦੇ ਹਾਂ, ਜੇ ਅੰਦਰ ਹੈਗਾ ਹੈ ਤਾਂ ਬੋਲਦੇ ਹਾਂ, ਅੰਦਰ ਹੈ ਤਾਂ ਸਵਾਸ ਹੈ, ਉਹਦਾ ਤਾਂ ਆਸਰਾ ਹੈ, ਜਦੋਂ ਅੰਦਰੋਂ ਨਿਕਲਦਾ ਉਦੋਂ ਹੀ ਤਾਂ 4-5 ਜਣੇ ਚੁੱਕ ਕੇ ਖੜਦੇ, ਫਿਰ ਉਹ ਨਿਸ਼ਾਨੀ ਹੈ ਵੀ ਇਹਦੇ ਅੰਦਰੋਂ ਨਿਕਲ ਗਿਆ ਹੈ, ਅਤੇ ਅੰਦਰ ਵੱਸਦੇ ਦੀ ਨਿਸ਼ਾਨੀ ਸਮਝ ਲਓ ਇਹੀ ਹੈ ਵੀ ਜਿਹੜਾ ਤੁਰੇ ਫਿਰਦੇ ਹਾਂ, ਅੰਦਰ ਜੋਤ ਜਗ ਰਹੀ ਹੈ ਨਾ, ਉਹਦੀ ਜੋਤ ਤੋਂ ਬਗੈਰ ਕੁਝ ਨਹੀਂ ਹੈ, ਅਤੇ ਪਰਮੇਸ਼ਰ ਦੀ ਜੋਤ ਹੀ ਸਰੀਰ ਨੂੰ ਤੋਰਦੀ ਹੈ, ਨਹੀਂ ਤਾਂ ਜਦੋਂ ਸਰੀਰ ਦੇ ਵਿੱਚੋਂ ਵਾਹਿਗੁਰੂ ਦੀ ਜੋਤ ਨਿਕਲਦੀ ਹੈ, ਹੋਰ ਕੋਈ ਵੀ ਐਸਾ ਢੰਗ ਹੈ ਸੰਸਾਰ ਦੇ ਵਿੱਚ
ਵੀ ਜਿਹੜਾ ਉਸ ਮੁਰਦੇ ਨੂੰ ਫਿਰ ਖੜਾ ਕਰ ਸਕੇ, ਉਹਨੂੰ ਫਿਰ ਜਿਉਂਦਿਆਂ ਕਰ ਸਕੇ। ਇੱਕ ਮਾਲਕ ਦੀ ਜੋਤ ਹੀ ਹੈ, ਵਿਗਿਆਨ ਹੈ, ਬਹੁਤ ਪੜ੍ਹਾਈਆਂ ਨੇ, ਸਭ ਕੁਝ ਸਾਡੀਆਂ ਜ਼ਰੂਰਤਾਂ ਨੇ, ਰੱਬ ਦੇ ਬਣਾਏ ਬੰਦੇ ਹੀ ਇਸ ਪਾਸੇ ਲੱਗੇ ਨੇ। ਪਰ ਕੁਝ ਲੋਕ ਇਹ ਦਾਅਵਾ ਕਰ ਦਿੰਦੇ ਆ ਵੀ ਜੋ ਸਾਇੰਸ ਆ ਇਹ ਵੱਖਰੀ ਚੀਜ਼ ਹੈ, ਜੇ ਉਹਨਾਂ ਦੀ ਗੱਲ ਮੰਨ ਲਈਏ ਜੇ ਵੱਖਰੇ ਹੀ ਹੈ ਵੀ ਸਭ ਕੁਝ ਵਿਗਿਆਨ ਦੇ ਹੱਥ ਵਸ ਆ ਗਿਆ, ਤਾਂ ਫਿਰ ਮਰਿਆਂ ਨੂੰ ਜਿਉਂਦੇ ਕਾਹਤੋਂ ਨਹੀਂ ਕਰਦੇ? ਫਿਰ ਜਿਹੜੇ ਸਾਇੰਸਦਾਨ ਨੇ ਇਹ ਕਾਹਤੋਂ ਨਹੀਂ ਫਿਰ ਜਿਉਂਦੇ ਰਹਿੰਦੇ, ਸਦਾ ਮਰਦੇ ਕਿਉਂ ਆ? ਜੇ ਇਹਨਾਂ ਦੇ ਵਸ ਵਿੱਚ ਹੈ ਕੁਝ, ਤਾਂ ਹੁਣ ਤੀਕਰ ਤਾਂ ਇੱਦਾਂ ਹੋ ਜਾਣਾ ਚਾਹੀਦਾ ਸੀ ਵੀ ਜਿਹਨੇ ਸਭ ਤੋਂ ਪਹਿਲਾਂ ਕੋਈ ਵਿਗਿਆਨਕ ਕਾਢ ਕੱਢੀ ਉਹ ਹਾਲਾਂ ਵੀ ਜਿਉਂਦਾ ਹੁੰਦਾ, ਵੀ ਹੋਰ ਕੁਝ ਨਹੀਂ ਸ਼ਕਤੀ ਹੈ ਜੀ, ਸਭ ਕੁਝ ਅਸੀਂ ਹੀ ਹਾਂ। ਅਸਲ 'ਚ ਜਿਹੜੇ ਥੋੜ੍ਹਾ ਬਹੁਤ ਜਾਣਦੇ ਨੇ ਨਾ ਉਹੀ ਰੌਲਾ ਪਾਉਂਦੇ, ਜਿਨ੍ਹਾਂ ਨੇ ਅਸਲ 'ਚ ਵਿਗਿਆਨ ਨੂੰ ਪੜ੍ਹਿਆ ਹੈ ਉਹਦਾ ਨਾਮ ਤਾਂ, ਉਹ ਕਾਫੀ ਬਜ਼ੁਰਗ ਹੋ ਕੇ ਚੜ੍ਹਾਈ ਕੀਤਾ, ਨਾਮ ਤਾਂ ਉਹਦਾ ਮਹਿੰਗਾ ਜਿਹਾ ਹੀ ਹੈ, ਯਾਦ ਨਹੀਂ ਰਹਿੰਦਾ ਕਈ ਵਾਰ। ਸਰੀਰ ਦਾ 95% ਹਿੱਸਾ ਉਹਦਾ ਬਿਲਕੁਲ ਖਤਮ ਸੀ, ਦਿਮਾਗ ਚੱਲਦਾ ਸੀ, ਅਖੀਰ ਤੀਕਰ ਉਹ ਦਿਮਾਗ ਦੇ ਰਾਹੀਂ ਕੰਪਿਊਟਰ ਦੇ ਰਾਹੀਂ ਕੁਝ ਬੋਲ ਕੇ ਕੁਝ ਸਮਝਾ ਕੇ ਦੱਸਦਾ ਰਿਹਾ। ਬੜੀ ਖੋਜ ਕੀਤੀ ਉਸ ਵਿਗਿਆਨੀ ਨੇ, ਕੁਝ 2-3 ਸਾਲ ਪਹਿਲਾਂ ਚੜ੍ਹਾਈ ਕੀਤਾ, ਅਖੀਰ ਇਹ ਗੱਲ ਉਹਨੇ ਕਿਹਾ ਸੀ, ਭਾਵੇਂ ਸਿੱਧਾ ਰੱਬ ਸ਼ਬਦ ਨਹੀਂ ਵਰਤਿਆ, ਕਹਿੰਦਾ ਵੀ ਬ੍ਰਹਿਮੰਡ ਦੇ ਵਿੱਚ ਅਸੀਮ ਸ਼ਕਤੀ ਵਰਤਦੀ ਆ, ਅਸੀਮ ਤੋਂ ਭਾਵ ਹੁੰਦਾ ਜਿਹਦੀ ਸੀਮਾ ਨਹੀਂ ਹੈ, ਜਿਹਦੇ ਬਾਰੇ ਇਹ ਨਹੀਂ ਕਹਿ ਸਕਦੇ ਵੀ ਕਿੱਡੀ ਕੋਈ ਤਾਕਤ ਹੈ, ਕੋਈ ਐਸੀ ਅਸੀਮ ਸ਼ਕਤੀ ਵਰਤਦੀ ਹੈ ਜਿਹੜੀ ਇਸ ਸਾਰੇ ਬ੍ਰਹਿਮੰਡ ਨੂੰ ਚਲਾ ਰਹੀ ਹੈ। ਅਤੇ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਉਸੇ ਸ਼ਕਤੀ ਨੂੰ ਕਿਹਾ ਹੈ ਵੀ ਪਰਮੇਸ਼ਰ ਦੇ ਹੁਕਮ ਨਾਲ ਹੀ ਸਭ ਕੁਝ ਹੋ ਰਿਹਾ ਹੈ, ਇਹ ਸ਼ਕਤੀ ਮਾਲਕ ਦਾ ਹੁਕਮ ਹੀ ਹੈ, ਕਿਉਂਕਿ ਕੀਤਾ ਪਸਾਓ ਇੱਕੋ ਕਵਾਓ, ਇੱਕ ਕਵਾਓ ਨਾਮ ਹੈ ਹੁਕਮ ਦਾ, ਬਚਨ ਦਾ। ਜਦੋਂ ਇੱਕ ਕਿਹਾ ਨਾ ਵੀ ਮੈਂ ਇੱਕ ਤੋਂ ਬਹੁਤ ਰੂਪ ਹੋ ਜਾਵਾਂ, ਸਾਰੇ ਜਗਤ ਦਾ ਪਸਾਰਾ ਹੋ ਗਿਆ। ਕਈ ਜ਼ਿੰਦਗੀ ਦੇ ਦਰਿਆਓ ਚੱਲ ਪਏ, ਜ਼ਰੀਏ ਚੱਲ ਪਏ, ਕਈ ਤਰ੍ਹਾਂ ਦੇ ਜੀਵਨ ਚੱਲ ਪਏ। ਸੋ ਕਹਿਣ ਤੋਂ ਭਾਵ ਇੱਥੇ ਇਹੀ ਹੈ ਵੀ ਸਭ ਕੁਝ ਪਰਮੇਸ਼ਰ ਅਕਾਲ ਪੁਰਖ ਦੇ ਵਾਸ ਹੈ, ਅਤੇ ਉਹ ਅੰਦਰ ਬਾਹਰ ਹੈ ਸਾਡੇ ਸਰੀਰ ਦੇ ਵਿੱਚ ਵੀ ਉਹ ਬੈਠਾ ਹੈ, ਉਹਦੀ ਜੋਤ ਨਾਲ ਹੀ ਕੰਮ ਚੱਲਦਾ, ਉਹ ਤੋਂ ਬਿਨਾਂ ਚੱਲਦਾ ਨਹੀਂ ਜੇ। ਅਤੇ ਬਾਹਰ ਵੀ ਉਹ ਸਾਰੇ ਪਾਸੇ ਜਿੱਧਰ ਵੀ ਵੇਖੀਏ ਉਹ ਪਰਮੇਸ਼ਰ ਹੀ ਹੈ, ਇਸ ਗੱਲ ਦਾ ਅਨੁਭਵ ਹੋ ਗਿਆ ਜਿਨ੍ਹਾਂ ਨੂੰ ਸੰਗਤ ਵਿੱਚੋਂ ਪ੍ਰੇਮ ਲੱਗਾ ਹੈ। ਜਿਨ੍ਹਾਂ ਨੂੰ ਸੰਗਤ 'ਚੋਂ ਪ੍ਰੇਮ ਲੱਗਾ ਉਹ ਜਾਣਦੇ ਹਰ ਅੰਤਰ ਬਾਹਰ ਰਹਿਆ ਭਰ ਪੂਰੇ ਪਰਿਪੂਰਨ ਹੋ ਰਿਹਾ, ਲਵਾ ਲਵ ਥਾਂ ਥਾਵਾਂ 'ਤੇ ਹਰੀ ਪਰਮੇਸ਼ਰ ਵਸਿਆ ਹੋਇਆ ਹੈ ਅੰਦਰ ਬਾਹਰ। ਸਿਮਰ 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 ਗੁਣ ਗਾਵੇ, ਜੋ ਵਾਹਿਗੁਰੂ ਸਿਮਰਨੇ ਯੋਗ ਹੈ, ਭਾਵ ਜੀ ਦਾ ਸਿਮਰਨ ਕਰਨਾ ਚਾਹੀਦਾ, ਉਸ ਦੇ ਸਿਮਰਨ ਨੂੰ ਸਿਮਰ ਸਿਮਰ ਕੇ ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ ਉਹ ਜੀਵ, ਜਾਂ ਆਪਣਾ ਬਚਨ ਕਹਿੰਦੇ ਨੇ 5ਵੇਂ ਪਾਤਸ਼ਾਹ, ਕਹਿੰਦੇ ਜਦੋਂ ਅੰਦਰ ਬਾਹਰ ਵਾਹਿਗੁਰੂ ਭਰਪੂਰ ਦਿਖਾਇਆ ਨਾ ਸਾਨੂੰ, ਭਰਪੂਰ ਹੁੰਦਾ ਵੀ ਕੋਈ ਕੋਨਾ ਖਾਲੀ ਨਹੀਂ ਹੈ, ਭਰਪੂਰ ਐਨ ਲੱਭਾ ਲੱਭ ਜਿਵੇਂ ਕਿਸੇ ਬਾਟੇ 'ਚੋਂ ਕੰਢਿਆਂ ਦੇ ਉੱਤੋਂ ਦੀ ਕੋਈ ਕੌਲੀ 'ਚ ਪਾਈ ਹੋਈ ਚੀਜ਼ ਅਤੇ ਕੰਢਿਆਂ ਦੇ ਉੱਤੋਂ ਦੀ ਵਗੇ ਨਾ ਜਿਵੇਂ, ਉਹ ਹੁਣ ਕੌਲੀ ਦਾ ਕੋਈ ਕੋਨਾ ਕੋਈ ਨੁੱਕਰ ਖਾਲੀ ਤਾਂ ਨਹੀਂ ਰਹਿ ਜਾਂਦੀ ਉੱਤੋਂ ਤਾਂ ਹੀ ਜਦੋਂ ਚੀਜ਼ ਵਗਦੀ ਹੈ ਕੋਈ, ਇੱਦਾਂ ਲੱਭਾ ਲੱਭ ਕਹਿੰਦੇ ਭਰਪੂਰ ਜੋ ਪਰਮੇਸ਼ਰ ਹੈ। ਇਹ ਜਾਣ ਕੇ ਅਸੀਂ ਸਿਮਰਦੇ ਹਾਂ ਮਨ ਕਰਕੇ ਵੀ, ਸਿਮਰਦੇ ਹਾਂ ਬਾਣੀ ਕਰਕੇ ਵੀ, ਸਰੀਰ ਕਰਕੇ ਵੀ ਉਸ ਵਾਹਿਗੁਰੂ ਦੇ ਸਿਮਰਨ 'ਚ ਲੱਗੇ ਹੁੰਦੇ ਹਾਂ। ਗੱਲ ਕੀ ਹੈ ਵੀ ਉਸ ਪਰਮੇਸ਼ਰ ਦੇ ਗੁਣਾਂ ਗੁਣ ਗਾਵਾ, ਗੁਣਾਂ ਨੂੰ ਗਾਉਂਦੇ ਰਹਿੰਦੇ ਹਰ ਸਮੇਂ। ਜਿਸ ਸਿਮਰਨ ਦਾ ਸਦਕਾ ਗੁਣ ਗਾਉਣੇ ਕਰਕੇ ਜਮਾਂ ਦੀ ਫਾਹੀ ਕੱਟੀ ਗਈ ਹੈ, ਜਿਨ੍ਹਾਂ ਨੇ ਵੀ ਗੁਣ ਗਾਏ ਨੇ ਉਹਨਾਂ ਦੀ ਵੀ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ, ਜੰਮਣ ਮਰਨ ਦਾ ਗੇੜ ਆ ਦੁੱਖ ਚੁੱਕੇ ਜਾਂਦੇ ਹਨ ਜੀ। ਅੰਮ੍ਰਿਤ ਵਰਖੈ ਅਨਹਦ ਬਾਣੀ, ਜਿਵੇਂ ਝੜੀ ਲੱਗਦੀ ਆ ਤਾਂ ਲਗਾਤਾਰ ਜਿਵੇਂ ਮੀਂਹ ਪੈਂਦਾ ਹੈ, ਮੀਂਹ ਵੀ ਪੈਣ ਦੇ ਨਾਲ ਕਈ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਘਾਹ ਬਨਸਪਤੀ, ਕੁਝ ਥਾਵਾਂ 'ਤੇ ਤਾਂ ਲੋਕ ਬੂਟਿਆਂ ਨੂੰ ਪਾਣੀ ਆਪ ਪਾ ਲੈਂਦੇ ਨੇ, ਇਹ ਤਾਂ ਬਹੁਤ ਥੋੜ੍ਹਾ ਜਿਹਾ ਹਿੱਸਾ ਹੈ, ਪਰ ਬਹੁਤ ਵੱਡਾ ਹਿੱਸਾ ਹੈ ਜਿੱਥੇ ਪਾਣੀ ਪਾਉਣ ਨਹੀਂ ਕੋਈ ਜਾਂਦਾ, ਉਹਨਾਂ ਦੀ ਪ੍ਰਤਿਪਾਲਣਾ ਕਰਨ ਦੇ ਲਈ ਪਰਮੇਸ਼ਰ ਫਿਰ ਮੀਂਹ ਪਾਉਂਦਾ ਹੈ, ਵਰਖਾ ਕਰਦਾ ਹੈ। ਕਹਿ ਸਕਦੇ ਹਾਂ ਵੀ 100 ਦੇ ਵਿੱਚੋਂ ਇੱਕ ਅੱਧਾ ਹਿੱਸਾ ਹੀ ਹੋਣਾ ਜਿਹਨੂੰ ਮਨੁੱਖ ਪਾਲਦਾ ਹੈ। ਕਹਿੰਦੇ ਜੀ ਅਸੀਂ ਬੂਟੇ ਲਾਏ ਨੇ,
ਅਸੀਂ ਬਗੀਚੇ ਲਾਏ ਨੇ, ਬਾਗ ਲਾਏ ਨੇ, ਇਹ ਤਾਂ 100 ਰੁਪਈਏ 'ਚ ਸਮਝੋ ਵੀ 1 ਰੁਪਈਆ ਹੀ ਆ ਜਿੰਨੇ ਕੁ ਨੂੰ ਤੁਸੀਂ ਪਾਲਦੇ ਹੋ। ਇਹ 99 ਰੁਪਈਏ ਭਾਵ ਏਡਾ ਵੱਡਾ ਹਿੱਸਾ ਤਾਂ ਪਰਮੇਸ਼ੁਰ ਜਿਹੜਾ ਹੈ ਉਹੀ ਪਾਲ ਰਿਹਾ। ਇੱਥੇ ਕਹਿਣ ਤੋਂ ਭਾਵ ਇਹ ਨਹੀਂ ਵੀ 1% ਨੂੰ ਵਾਹਿਗੁਰੂ ਨਹੀਂ ਪਾਲਦਾ, ਭਾਵ ਕਿ ਜਿਹਨਾਂ ਨੂੰ ਲੋਕ ਪਾਣੀ ਨਹੀਂ ਲਾਉਂਦੇ ਜਾ ਕੇ, ਵੀ ਉੱਥੇ ਫਿਰ ਕੌਣ ਲਾਉਂਦਾ? ਉਹ ਪਰਮੇਸ਼ੁਰ ਲਾਉਂਦਾ। ਫਿਰ ਆਪਣੇ ਕੋਲ ਢੰਗ ਹੁੰਦਾ, ਜਿੰਨਾ ਕੁ ਆਪਾਂ ਉਹਨਾਂ ਕੋਲ ਲਾਉਂਦੇ ਹਾਂ, ਉਹਦਾ ਜਿਹੜਾ ਢੰਗ ਤਰੀਕਾ ਹੈ ਉਹ ਫਿਰ ਉਸ ਹਿਸਾਬ ਨਾਲ ਲਾਉਂਦਾ। ਸਭ ਥਾਵਾਂ 'ਤੇ ਇੱਕ ਰਸ ਮੀਂਹ ਪਾ ਕੇ ਸਭ ਬਨਸਪਤੀ ਸਭ ਜੀ ਜੰਤ ਜਿਹੜੇ ਹਨ ਉਹਨਾਂ ਦੀ ਪ੍ਰਤਪਾਲਣਾ ਜਿਵੇਂ ਕਰਦਾ ਹੈ, ਇਵੇਂ ਹੀ ਅਨਹੱਦ ਬਾਣੀ ਗੁਰੂ ਸਾਹਿਬ ਜੀ ਬਦਲਦੀ ਨਹੀਂ ਆਈ। ਲਗਾਤਾਰ ਅੰਮ੍ਰਿਤਮਈ ਬਾਣੀ ਦੇ ਰਾਹੀਂ ਨਾਮ ਦੀ ਵਰਖਾ ਕਰ ਰਹੇ ਨੇ, ਜੋ ਗੁਰੂ ਸਾਹਿਬ ਦੀ ਬਾਣੀ ਲਗਾਤਾਰ ਗੁਰੂ ਉਪਦੇਸ਼ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਸਭ ਥਾਵਾਂ 'ਤੇ ਗਾਈ ਪੜ੍ਹੀ ਸੁਣੀ ਜਾ ਰਹੀ ਹੈ। ਇਹ ਮੰਨੋ ਵੀ ਅਨਹੱਦ ਬਾਣੀ ਗੁਰੂ ਸਾਹਿਬ ਜੀ ਆਪਣੀ ਪਵਿੱਤਰ ਗੁਰਬਾਣੀ ਦੁਆਰਾ ਅਨਹੱਦ ਹੱਦ ਤੋਂ ਰਹਿਤ ਭਾਵ ਲਗਾਤਾਰ ਇੱਕ ਰਸ ਅੰਮ੍ਰਿਤ ਵਰਖਾ, ਅੰਮ੍ਰਿਤ ਨਾਮ ਦੀ ਵਰਖਾ ਕਰਦੇ ਨੇ, ਉਪਦੇਸ਼ ਦਿੰਦੇ ਹਨ, ਕਈ ਯੁਗਤੀਆਂ ਦੇ ਨਾਲ ਕਈ ਢੰਗ ਤਰੀਕਿਆਂ ਨਾਲ ਸਮਝਾ ਦਿੰਦੇ ਨੇ। ਲਗਾਤਾਰ ਮਹਾਰਾਜ ਸਾਹਿਬ ਜੀ ਬਾਣੀ ਦੁਆਰਾ ਸਾਨੂੰ ਕੁਝ ਨਾ ਕੁਝ ਸਮਝਾਈ ਜਾਂਦੇ ਵੀ ਜਿਵੇਂ ਸਾਡੇ ਪੱਲੇ ਗੱਲ ਪੈ ਜਾਵੇ, ਜਿਵੇਂ ਕੋਈ ਵਿਗੜਿਆ ਹੋਵੇ, ਕੋਈ ਥੋੜ੍ਹੀ ਗਲਤੀ ਕਰੇ, ਉਹਨੂੰ ਸਿਆਣਾ ਮਾਂ ਬਾਪ ਮਾਪੇ ਬਿਠਾ ਬਿਠਾ ਕੇ ਸਮਝਾਉਂਦੇ ਨੇ, ਵੇਖ ਤੇਰੇ ਭਲੇ ਦੀ ਗੱਲ ਕਹਿੰਦੇ ਹੈ, ਇੱਦਾਂ ਕਰਿਆ ਕਰ, ਆਹ ਨਾ ਕਰਿਆ ਕਰ, ਸਾਡੇ ਆਖੇ ਲੱਗ ਜਾ, ਤੂੰ ਵੀ ਸੁਖੀ ਹੋਏਗਾ, ਅਸੀਂ ਵੀ ਸੁਖੀ, ਇਵੇਂ ਕਈ ਯੁਗਤੀਆਂ ਦੇ ਨਾਲ ਸਮਝਾਉਂਦੇ ਨਾ ਨਿਆਣਿਆਂ ਨੂੰ। ਇਸੇ ਤਰ੍ਹਾਂ ਮਹਾਰਾਜ ਸਾਹਿਬ ਸਾਨੂੰ ਬੜੇ ਢੰਗ ਤਰੀਕਿਆਂ ਨਾਲ ਸਮਝਾਈ ਜਾ ਰਹੇ ਨੇ, ਪਿਆਰਿਆ ਤੇਰਾ ਭਲਾ ਹੀ ਹੋਵੇਗਾ। ਇਸ ਕਰਕੇ ਲਗਾਤਾਰ ਮਹਾਰਾਜ ਸਾਹਿਬ ਇੱਕ ਰਸ ਆਪਣੀ ਬਾਣੀ ਦੁਆਰਾ ਉਪਦੇਸ਼ ਦੀ ਵਰਖਾ ਕਰਦੇ ਨੇ, ਅੰਮ੍ਰਿਤਮਈ ਉਪਦੇਸ਼ ਦੇ ਰਹੇ ਨੇ, ਸਿੱਖਿਆ ਦੇ ਰਹੇ ਹਨ। ਕਦੀ ਕਹਿ ਰਹੇ ਨੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਫਕੜੇ ਸਭ ਮੁਕਦੀ ਚੱਲੀ ਰਹਿਣ। ਕਦੀ ਮਹਾਰਾਜ ਸਾਹਿਬ ਜੀ ਕਹਿੰਦੇ ਹਨ ਰਹਿਣ ਗਵਾਈ ਸੋਏ ਕੇ ਦਿਨ ਸੁਕਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਿਧਰੇ ਪਾਤਸ਼ਾਹ ਕਹਿ ਰਹੇ ਹਨ ਪਿਛਲ ਰਾਤ ਨਾ ਜਾਗੇ ਹੋ ਜੀਵ ਦੜੋ ਮੋਏ ਓਹੇ, ਵੀ ਅੰਮ੍ਰਿਤ ਵੇਲੇ ਨਹੀਂ ਜਾਗਦਾ, ਚਾਹ ਲਾ ਗਏ ਉੱਠ ਨਾਮ ਜਪ ਨਿਸ ਵਾਸਰਿਆ ਰਾਤ, ਉੱਠਿਆ ਕਰ ਪਿਆਰਿਆ ਅੰਮ੍ਰਿਤ ਵੇਲੇ ਨਾਮ ਜਪ। ਮਹਾਰਾਜ ਸਾਹਿਬ ਕਹਿੰਦੇ ਭਈ ਪ੍ਰਾਪਤ ਮਾਨੁਖ ਦੇ ਹਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰੂ ਸਾਹਿਬ ਸਾਨੂੰ ਵਾਰ ਵਾਰ ਇਹ ਕਹਿੰਦੇ ਨੇ ਸਿਮਰੋ ਪਰਮੇਸ਼ਰ ਦੇ ਨਾਮ ਨੂੰ ਪਿਆਰਿਓ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਨਾਮ ਜਪ ਕੇ ਹੀ ਸੁਖ ਪ੍ਰਾਪਤ ਹੋਵੇਗਾ ਤੁਹਾਨੂੰ। ਇਹ ਸਮਝੋ ਵੀ ਜੋ ਵੱਖ ਵੱਖ ਤਰ੍ਹਾਂ ਸਾਨੂੰ ਸਮਝਾ ਰਹੇ ਨੇ ਨਾ, ਵੱਖ ਵੱਖ ਢੰਗ ਤਰੀਕਿਆਂ ਦੇ ਨਾਲ, ਇਹ ਲਗਾਤਾਰ ਮੰਨੋ ਵੀ ਮਹਾਰਾਜ ਸਾਹਿਬ ਬਾਣੀ ਦੁਆਰਾ ਨਾਮ ਅੰਮ੍ਰਿਤ ਉਪਦੇਸ਼ ਦੀ ਵਰਖਾ ਕਰ ਰਹੇ ਹਾਂ। ਗੁਰੂ ਨਾਨਕ ਦੇਵ ਸਾਹਿਬ ਮਨ ਤਾਨੇ ਅੰਤਰ ਸ਼ਾਂਤ ਸਮਾਣੀ, ਤੇ ਜਿਨ੍ਹਾਂ ਦੇ ਉੱਤੇ ਮੀਂਹ ਪੈ ਗਿਆ ਭਾਵ ਜਿਨ੍ਹਾਂ ਦੇ ਹਿਰਦੇ 'ਚ ਗੁਰਾਂ ਦੀ ਬਾਣੀ ਵੱਸ ਗਈ, ਫਿਰ ਉਹਨਾਂ ਦਾ ਮਨ ਵੀ ਤੇ ਤਨ ਵੀ, ਮਨ ਤਨੇ ਅੰਤਰ, ਮਨ ਤਨ ਦੇ ਵਿੱਚ ਸ਼ਾਂਤੀ ਆ ਕੇ ਸਮਾਣੀ ਸਮਾ ਗਈ ਹੈ। ਸ਼ਾਂਤ ਸਰੂਪ ਮਹਾਰਾਜ ਦੀ ਸਿੱਖਿਆ, ਸ਼ਾਂਤ ਸਰੂਪ ਪਰਮੇਸ਼ਰ ਦਾ ਨਾਮ, ਨਾਮ ਦੀ ਯਾਦ ਵਸ ਆਉਂਦੀ ਹੈ। ਜਿਨ੍ਹਾਂ ਦੇ ਮੀਂਹ ਪੈ ਗਿਆ ਨਾਮ ਦਾ ਉਹ ਨਿਹਾਲ ਹੋ ਗਏ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਹੈ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੇ ਤੇਰੇ ਜਨ ਹਨ, ਜਿਨ੍ਹਾਂ ਦੇ ਉੱਤੇ ਤੁਸੀਂ ਗੁਰਾਂ ਦੇ ਰਾਹੀਂ ਨਾਮ ਅੰਮ੍ਰਿਤ ਦੀ ਵਰਖਾ ਕਰਦੇ ਹੋ, ਤ੍ਰਿਪਤ ਹੋ ਗਏ ਨੇ ਇਸ ਲੋਕ ਦੇ ਪਦਾਰਥਾਂ ਵੱਲੋਂ ਅਤੇ ਅਗਾਏ ਰੱਜ ਗਏ ਹਨ ਸਵਰਗ ਦੇ ਪਦਾਰਥ ਭੋਗਾਂ ਦੀ ਇੱਛਾ ਵੱਲੋਂ, ਜਾਂ ਆਤਮਕ ਤ੍ਰਿਪਤੀ ਨੂੰ ਪਾ ਕੇ ਅਗਾਏ ਰੱਜ ਗਏ ਹੈ। ਰੱਜ ਜਾਣਾ ਹੋਰ ਚੀਜ਼ ਹੈ, ਅਤੇ ਉਂਝ ਕਹਿ ਦੇਣਾ ਵੀ ਬਸ ਮੈਂ ਰੱਜ ਗਿਆ ਹੋਰ ਚੀਜ਼ ਹੈ, ਅੰਦਰੋਂ ਵਾਕਈ ਰੱਜ ਜਾਣਾ, ਸੰਤੁਸ਼ਟ ਹੋ ਜਾਣਾ, ਕੋਈ ਖਾਹਿਸ਼ ਹੀ ਨਾ ਰਹਿਣੀ ਫੇਰ। ਇਸ ਤਰ੍ਹਾਂ ਕਰਕੇ ਮਹਾਰਾਜ ਤੇਰੇ ਸੇਵਕ ਭਗਤ ਜਿਹੜੇ ਹਨ ਤ੍ਰਿਪਤ ਹੋ ਗਏ ਨੇ, ਉਹਨਾਂ ਦੀਆਂ ਭੁੱਖਾਂ ਮਿਟ ਗਈਆਂ ਨੇ। ਸਤਿਗੁਰ ਕੀਆ ਦਿਲਾਸਾ ਜੀਓ, ਕਿਉਂਕਿ ਤੁਸੀਂ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਰੂਪ ਹੋ ਕੇ, ਸਤਿਗੁਰੂ ਰੂਪ ਹੋ ਕੇ ਦਿਲਾਸਾ ਦਿੱਤਾ ਹੈ, ਧੀਰਜ ਦਿੱਤੀ ਹੈ। ਦਿਲਾਸਾ ਸ਼ਬਦ ਵਰਤਦੇ ਹੈ ਨਾ ਜਦੋਂ ਕਿਸੇ 'ਤੇ ਕੋਈ ਮੁਸ਼ਕਲ ਆਵੇ, ਕਿਸੇ ਨੂੰ ਕੋਈ ਨੁਕਸਾਨ ਹੋ ਜਾਵੇ, ਕਿਸੇ ਨੂੰ ਘਾਟਾ ਪੈ ਜਾਵੇ,
ਜਾਂ ਕੋਈ ਬੱਚਾ ਕਿਸੇ ਤਰ੍ਹਾਂ ਦੀ ਜਿੱਦ ਕਰੇ ਉਹਨੂੰ ਦਿਲਾਸਾ ਦਿੰਦੇ ਹਾਂ ਵੀ ਕੋਈ ਗੱਲ ਨਹੀਂ ਹੈ, ਤਗੜਾ ਹੋ, ਅਸੀਂ ਤੇਰੇ ਨਾਲ ਹੈ, ਉਹ ਸਭ ਕੁਝ ਠੀਕ ਹੋ ਜਾਣਾ ਹੈ। ਬੱਚਾ ਜੇ ਜਿੱਦ ਕਰੇ ਉਹਨੂੰ ਦਿਲਾਸਾ ਦਿੰਦੇ ਹਾਂ ਵੀ ਤੂੰ ਆਹ ਪੜ੍ਹ ਲੈ, ਲਿਖ ਲੈ, ਅੱਜ ਪੜ੍ਹਾਈ ਕਰ ਲੈ, ਤੈਨੂੰ ਆਹ ਲੈ ਦੇਵਾਂਗੇ, ਤੈਨੂੰ ਆਹ ਪ੍ਰਾਪਤ ਹੋ ਜਾਏਗਾ। ਇੱਦਾਂ ਧੀਰਜ ਦੀ ਦੇਣੀ, ਦਿਲਾਸਾ ਦੇਣਾ, ਉਹ ਕਈ ਇਹਨਾਂ ਦੇ ਐਵੇਂ ਕਹਿਣ ਦੀਆਂ ਜਿਹੀਆਂ ਗੱਲਾਂ ਹੁੰਦੀਆਂ, ਪਰ ਸਤਿਗੁਰਾਂ ਨੇ ਅਸਲੀ ਸੱਚਾ ਦਿਲਾਸਾ ਦਿੱਤਾ ਹੈ। ਮਹਾਰਾਜ ਨੇ ਧੀਰਜ ਬਖਸ਼ ਦਿੱਤੀ ਹੈ। ਕਹਿੰਦੇ ਭਾਈ ਗੁਰਸਿੱਖਾ, ਨਾਮ ਜਪ ਤੇ ਭਰੋਸਾ ਰੱਖ, ਸੈਲ ਪੱਥਰ ਮੈਂ ਜਨ ਤੇ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਇਹ ਦਿਲਾਸਾ ਧੀਰਜ ਦੇ ਦਿੱਤੀ ਵੀ ਹੁਣ ਫਿਕਰ ਨਹੀਂ ਕਰਨਾ ਵੀ ਮੈਂ ਕੀ ਕਰੂੰਗਾ। ਕਈਆਂ ਨੂੰ ਇਹੀ ਫਿਕਰ ਹੁੰਦਾ ਵੀ ਸਾਡੀ ਰੋਟੀ ਹੁਣ ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ। ਮਹਾਰਾਜ ਸਾਹਿਬ ਕਹਿੰਦੇ ਵੀ ਉਹ ਬੈਠਾ ਹੈ ਨਾ, ਤੈਨੂੰ ਚਿੰਤਾ ਕਰਨ ਦੀ ਕੀ ਲੋੜ ਹੈ, ਉਹ ਪਰਮੇਸ਼ਰ ਬੈਠਾ ਹੈ, ਸਭ ਦੀ ਉਹ ਪਾਲਣਾ ਕਰਦਾ, ਸਭ ਦੀ ਰਖਵਾਲੀ ਕਰਦਾ ਏ। ਇਵੇਂ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਦਿਲਾਸਾ ਧੀਰਜ ਦੇ ਦਿੱਤੀ, ਹੌਸਲਾ ਦੇ ਦਿੱਤਾ, ਥਾਪੜਾ ਦੇ ਦਿੱਤਾ ਵੀ ਪਰਵਾਹ ਨਹੀਂ ਕਰਨੀ, ਵੀ ਚਿੰਤਾ ਨਹੀਂ ਕਰਨੀ, ਨਾਮ ਜਪ ਸੇਵਾ ਸਿਮਰਨ ਕਰ। ਜਿਸ ਕਾ ਸਾ ਤਿਸ ਤੀ ਫਲ ਪਾਇਆ। ਹਾਂ, ਜਿਸ ਦਾ ਮਹਾਰਾਜ ਕਹਿੰਦੇ ਮੈਂ ਸੇਵਕ ਬਣਿਆ ਸੀ, ਉਹਦੇ ਤੋਂ ਫਿਰ ਹੁਣ ਬ੍ਰਹਮ ਗਿਆਨ ਆਤਮਕ ਆਨੰਦ ਰੂਪੀ ਫਲ ਪਾ ਲਿਆ ਹੈ। ਉਹ ਮਾਲਕ ਦੇ ਹੀ ਸਾਂ ਸੀ, ਜਿਸ ਵਾਹਿਗੁਰੂ ਦੇ ਸੇਵਕ ਸੀ, ਦਾਸ ਸੀ, ਉਹਦੇ ਕੋਲੋਂ ਆਤਮਕ ਤ੍ਰਿਪਤੀ ਰੂਪੀ ਫਲ ਪਾ ਲਿਆ, ਬ੍ਰਹਮਾਨੰਦ ਰੂਪੀ ਫਲ ਪਾ ਲਿਆ, ਬ੍ਰਹਮ ਗਿਆਨ ਰੂਪੀ ਫਲ ਪਾ ਲਿਆ ਹੈ। ਹੁਣ ਸਭ ਥਾਂ 'ਤੇ ਸਨ ਵਾਹਿਗੁਰੂ ਦਿਖਦਾ ਏ, ਪਰਮੇਸ਼ੁਰ ਦਾ ਨਾਮ ਜਪਦੇ ਹੈ, ਆਨੰਦ ਹੁੰਦਾ ਹੈ, ਖੁਸ਼ੀ ਹੁੰਦੀ ਹੈ। ਕਰ ਕਿਰਪਾ ਪ੍ਰਭ ਸੰਗ ਮਿਲਾਇਆ। ਕਿਰਪਾ ਕੀਤੀ ਹੈ ਗੁਰੂ ਸਾਹਿਬ ਜੀ ਨੇ, ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਤੇ ਪ੍ਰਭੂ ਦੇ ਨਾਲ ਸਾਨੂੰ ਮਿਲਾਇਆ, ਮੇਲ ਦਿੱਤਾ ਹੈ। ਵਾਹਿਗੁਰੂ ਨੇ ਕਿਰਪਾ ਕਰਕੇ ਗੁਰਾਂ ਦੇ ਰਾਹੀਂ ਆਪਣੇ ਨਾਲ ਮਿਲਾ ਲਿਆ, ਆਪਣੇ ਸਰੂਪ ਵਿੱਚ ਭੇਦ ਕਰ ਲਿਆ, ਭਿੰਨ ਕਰ ਲਿਆ, ਇੱਕੋ ਹੀ ਰੂਪ ਹੋ ਗਿਆ ਹੁਣ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਜੋਤ ਵਿੱਚ ਜੋਤ ਮਿਲ ਗਈ ਹੈ, ਪਰਤਕ ਜੋਤ ਇਹ ਜਿਹੜੀ ਭਿੰਨ ਭਿੰਨ ਪ੍ਰਕਾਸ਼ ਦੇਹਾਂ ਨੂੰ ਪ੍ਰਕਾਸ਼ ਰਹੀ ਹੈ ਸਾਡੀ, ਇਹ ਪਰਤਕ ਜੋਤ ਹੁਣ ਪਰਮ ਜੋਤੀ ਦੇ ਵਿੱਚ ਮਿਲ ਗਈ ਹੈ, ਭਾਵ ਆਤਮਾ ਅਤੇ ਪਰਮਾਤਮਾ ਦਾ ਮਿਲਾਪ ਹੋ ਗਿਆ ਹੈ, ਹੁਣ ਇੱਕੋ ਹੀ ਰੂਪ ਹੋ ਗਏ ਹੈ। ਸਾਰੀ ਕਿਰਪਾ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਗੁਰਾਂ ਨੇ ਕਿਰਪਾ ਕਰਕੇ ਸਾਨੂੰ ਵਾਹਿਗੁਰੂ ਨਾਲ ਮੇਲ ਦਿੱਤਾ, ਪਰਮੇਸ਼ਰ ਨਾਲ। ਆਵਣ ਜਾਣ ਰਹੀ ਵਡਭਾਗੀ। ਹਾਂ, ਜਿਹੜੇ ਵੱਡਿਆਂ ਭਾਗਾਂ ਵਾਲੇ ਜੀਵ ਨੇ ਸੰਗਤ ਕਰਨੇ ਕਰਕੇ ਉਹਨਾਂ ਦਾ ਆਉਣਾ ਜਾਣਾ ਰਹਿ ਜਾਂਦਾ ਹੈ, ਆਉਣ ਜਾਣ ਵੱਲੋਂ ਰਹਿ ਗਏ ਨੇ ਉਹ, ਜਿਹੜਾ ਵਾਰ ਵਾਰ ਗੇੜੇ ਕੱਢਣੇ ਹੈ ਨਾ, ਇਹ ਔਖਾ ਹੁੰਦਾ ਕੰਮ। ਜਦੋਂ ਆਪਾਂ ਨੂੰ ਕਿਸੇ ਲੋੜ ਹਿੱਤ ਜਾਣਾ ਪਵੇ, ਕਿਸੇ ਸਰਕਾਰੀ ਦਰਬਾਰੇ ਜਾਂ ਕਿਸੇ ਵੀ ਦਫ਼ਤਰੇ, ਕੋਈ ਕੰਮ, ਕੋਈ ਬੰਦਾ ਜਾਂਦਾ, ਇੱਕ ਘਰਾਂ ਜਾਵੇ, ਦੋ ਵਾਰਾਂ, ਉਹ ਪੰਜ ਸੱਤ ਗੇੜੇ ਵੱਜ ਜਾਣ, ਫਿਰ ਕਾਹਲਾ ਪੈ ਜਾਂਦਾ। ਉਹ ਕਹਿ ਹੀ ਦਿੰਦਾ ਵੀ ਤੁਸੀਂ ਐਵੇਂ ਚੱਕਰ ਜੇ ਕਿਉਂ ਕਢਾਈ ਜਾਂਦੇ ਹੋ, ਕਦੀ ਮੈਂ ਆ ਜਾਂਦਾ, ਕਦੀ ਚਲੇ ਜਾਂਦਾ, ਵੀ ਤੁਸੀਂ ਇਹ ਦੱਸੋ ਵੀ ਮੇਰਾ ਕੰਮ ਹੋ ਸਕਦਾ ਜਾਂ ਨਹੀਂ ਹੋ ਸਕਦਾ। ਉਹਨਾਂ ਕੋਲ ਆਪਣਾ ਫਿਰ ਢੰਗ ਤਰੀਕਾ ਹੁੰਦਾ, ਉਹ ਆਪਣੀ ਕੋਈ ਟੁੱਚਰ ਜਿਹਾ ਡਾਹ ਦਿੰਦੇ ਨੇ, ਇੱਦਾਂ ਆਉਣ ਜਾਣ ਜਾਂ ਬਣਾਈ ਰੱਖਦੇ ਆ ਬਹਾਨੇ ਜਿਹਦੇ ਨਾਲ। ਜਦੋਂ ਦਸ ਬਾਰਾਂ ਗੇੜੇ ਕੱਢਣੇ ਪੈਣ, ਉਦੋਂ ਫਿਰ ਬੰਦਾ ਔਖਾ ਜਿਹਾ ਹੋ ਜਾਂਦਾ ਹੈ। ਕਚਹਿਰੀਆਂ ਜਿਹੜੇ ਜਾਂਦੇ ਨੇ ਬੜੇ, ਫਿਰ ਕਹਿੰਦੇ ਵੀ ਸਬਰ ਰੱਖਣਾ ਪੈਂਦਾ, ਬੜੇ ਗੇੜੇ ਪੈਂਦੇ ਆ, ਵੀ ਬਹੁਤ ਵਾਰ ਜਾਣਾ ਪੈਂਦਾ ਹੈ, ਤਹਿਸੀਲ ਦੇ ਵਿੱਚ ਜਾਣਾ ਪੈਂਦਾ ਏ। ਇੱਕ ਵਾਰਾਂ ਜਿਹਦੇ ਉਹ ਕਾਗਜ਼ ਦੇ ਉੱਤੇ ਕੋਈ ਗਲਤ ਜਿਹਾ ਲਿਖਦੇ ਥਾਣੇ ਵਾਲੇ, ਫਿਰ ਉੱਥੇ ਬੜੀ ਵਾਰ ਜਾਣਾ ਪੈਂਦਾ, ਬੰਦਾ ਅੱਕ ਜਾਂਦਾ ਹੈ ਗੇੜੇ ਮਾਰ ਕੇ। ਇਹ ਸਾਰੀਆਂ ਗੱਲਾਂ ਕਹਿਣ ਦਾ ਭਾਵ ਇਹ ਵੀ ਕਿਤੇ ਸਾਨੂੰ ਕੋਈ ਜ਼ਿਆਦਾ ਚੱਕਰ ਮਾਰਨੇ ਪੈਣ ਅਤੇ ਕੰਮ ਵੀ ਨਾ ਹੋਵੇ, ਫਿਰ ਬੰਦਾ ਦੁਖੀ ਹੁੰਦਾ, ਖਿੱਚਦਾ ਹੈ, ਉਹ ਖਿੱਚ ਜੀ ਕੱਢਦਾ, ਕਦੀ ਆਪਣੇ ਆਪ 'ਤੇ ਕੱਢੀ ਜਾਊ, ਕਦੀ ਘਰਦਿਆਂ 'ਤੇ ਕੱਢੀ ਜਾਊ, ਬਾਹਰ ਕਿਸੇ ਨਾਲ ਲੜ ਪਊ, ਕਿਉਂਕਿ ਫਸਿਆ ਜੀ ਕਸੂਤਾ ਹੈ। ਪਰ ਜੇ ਉਹਦਾ ਆਉਣਾ ਜਾਣਾ ਮੁੱਕ ਜੇ, ਫਿਰ ਖੁਸ਼ ਹੋ ਜਾਂਦਾ, ਫਿਰ ਆਨੰਦ ਆ ਜਾਂਦਾ, ਕਹਿੰਦੇ ਵੀ ਆਹ ਕੰਮ ਮੁੱਕ ਗਿਆ, ਹੁਣ ਨਹੀਂ ਜਾਣਾ ਪੈਣਾ ਕਿਸੇ ਕਚਹਿਰੀ, ਕਿਸੇ ਥਾਣੇ, ਕਿਸੇ ਦੇ ਅੱਗੇ ਹਾਜ਼ਰੀ ਭਰਨ, ਹੁਣ ਖਹਿੜਾ ਛੁੱਟ ਗਿਆ। ਕਹਿੰਦਾ ਉਹਨਾਂ ਦੇ ਮੂੰਹ ਹੀ ਅੱਡੇ ਸਨ, ਹਰ ਕੋਈ ਕਹਿੰਦਾ ਸੀ ਇੰਨੇ ਕੱਢ ਦਿਓ, ਇੰਨੇ ਕੱਢ ਦਿਓ, ਹੁਣ ਕਹਿੰਦੇ ਮਹਾਂ ਹੀ ਭਰਾਵਾ ਜਾਣ ਛੁੱਟੀ ਹੈ। ਇਹ ਹੁਣ ਤੁਸੀਂ ਸਮਝ ਲਓ ਵੀ ਇਹ ਤਾਂ ਦੁਨੀਆਂ ਦੀ ਇੱਕ ਨਿੱਕੀ ਜਿਹੀ ਗੱਲ ਹੈ, ਹਾਲਾਂ ਕੋਈ ਬਹੁਤ ਵੱਡੀ ਖੇਡ ਨਹੀਂ ਹੈ। ਅਤੇ ਜਿਹੜਾ ਦਸ ਚੱਕਰਾਂ ਦੇ ਵਿੱਚ
ਥੋੜੇ ਕੁ ਬੰਦਿਆਂ ਦੀ ਰਿਸ਼ਵਤ ਤੋਂ ਹੀ ਕਲਪ ਜਾਂਦਾ ਏ, ਸਮਝੋ ਵੀ ਉੱਥੇ ਤਾਂ ਜਾਮ ਜਿਹੜੇ ਹਨ ਉਹਨਾਂ ਇਹਨਾਂ ਤੋਂ ਵੀ ਭੈੜੇ ਨੇ, ਇਹਨਾਂ ਤੋਂ ਵੀ ਉਹ ਕਸੂਤੇ ਨੇ, ਉਹਨਾਂ ਦੀ ਤਾਂ ਮਾਰ ਝੱਲੀ ਨਹੀਂ ਜਾਂਦੀ, ਉੱਥੇ ਫਿਰ ਸਿਫਾਰਿਸ਼ ਵੀ ਨਹੀਂ ਚੱਲਦੀ। ਇੱਥੇ ਤਾਂ ਹੁੰਦਾ ਵੀ ਕਿਸੇ ਦੀ ਸਿਫਾਰਿਸ਼ ਪਾ ਕੇ ਕੋਈ ਥੋੜ੍ਹਾ ਬਹੁਤ ਕੰਮ 10 ਦਿਨ ਸੈੱਟ ਬੈਠ ਜਾਂਦਾ, ਪਰ ਵਾਹਿਗੁਰੂ ਦੇ ਜਿਹੜੇ ਜਾਮ ਦੂਤ ਨੇ ਨਾ ਉਹਨਾਂ ਨੂੰ ਖੁੱਲ੍ਹ ਹੈ ਵੀ ਜਿਹਨਾਂ ਨਾਮ ਨਹੀਂ ਜਪਿਆ ਉਹਨਾਂ ਦੇ ਮਾਨਿਆਈਆਂ ਕਰੋ। ਜਮ ਕਾ ਠੇਂਗਾ ਬੁਰਾ ਹੈ, ਇਸੇ ਕਰਕੇ ਗੁਰਬਾਣੀ 'ਚ ਲਿਖਿਆ ਹੈ, ਉਹ ਨਹੀਂ ਸਹਿਆ ਜਾਏ। ਕਹਿੰਦੇ ਉਹ ਝੱਲਿਆ ਨਹੀਂ ਜਾਣਾ ਜਿਹੜਾ ਜਮਾਂ ਦਾ ਠੇਂਗਾ, ਜਮਾਂ ਦੀ ਮਾਰ ਨਹੀਂ ਤੇਰੇ ਕੋਲ ਝੱਲ ਆਉਣੀ। ਅਤੇ 10 ਦਿਨਾਂ ਦੇ ਚੱਕਰ ਨਾਲ ਜੇ ਕਲਪ ਜਾਂਦੇ ਹੈ ਉੱਥੇ ਤਾਂ ਫਿਰ ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ, ਉਹ ਤਾਂ 84 ਦਾ ਗੇੜਾ ਹੈ, ਫਿਰ ਉੱਥੇ ਕਿਵੇਂ ਤੂੰ ਧੀਰਜ ਰੱਖੇਗਾ? ਉੱਥੇ ਧੀਰਜ ਰਹਿਣਾ ਨਹੀਂ ਉਹ ਜੀਵ ਤੇਰਾ, ਉੱਥੇ ਤੇਰੇ ਕੋਲ ਫਿਰ ਹੌਸਲਾ ਰਹਿਣਾ ਨਹੀਂ ਉਹ, ਵਾਰ ਵਾਰ ਜਦੋਂ ਜੰਮੇ ਮਰੇਗਾ ਨਾ। ਕਿਉਂਕਿ ਸੁਖਦੇਵ ਮੁਨੀ ਦੀ ਜਿਵੇਂ ਆਪਾਂ ਸਾਖੀ ਕਈ ਵਾਰ ਸਾਂਝੀ ਕੀਤੀ ਹੈ, 12 ਵਰੇ ਤੀਕਰ ਕਹਿੰਦੇ ਵੀ ਜਨਮ ਨਾ ਲਿਆ, ਤਾਂ ਉਸ ਵੇਲੇ ਕਹਿੰਦੇ ਵੀ ਕਾਰਨ ਕੀ ਹੈ? ਕਹਿੰਦਾ ਕਾਰਨ ਇਹ ਹੈ ਵੀ ਜਦੋਂ ਜਨਮ ਲੈਂਦਾ ਹੈ ਉਦੋਂ ਮਾਇਆ ਦਾ ਪ੍ਰਭਾਵ ਪੈ ਜਾਂਦਾ ਹੈ, ਅਤੇ ਜਦੋਂ ਮਾਤਾ ਦੇ ਗਰਭ ਵਿੱਚ ਬੰਦਾ ਹੁੰਦਾ 100 ਜਨਮ ਦਾ ਗਿਆਨ ਹੁੰਦਾ ਹੈ, ਉਹ 100 ਜਨਮ ਦੇ ਗਿਆਨ ਨਾਲ ਕੀ ਹੁੰਦਾ? ਕਹਿੰਦੇ ਪਤਾ ਲੱਗਦਾ ਵੀ ਇਹਨਾਂ ਜਨਮਾਂ 'ਚ ਇੰਨੇ ਦੁੱਖ ਝੱਲੇ ਨੇ, ਆਇਆ ਬਿਪਤਾ ਸਹੇਰੀਆਂ ਨੇ। ਕਹਿੰਦੇ ਵੀ ਉਹ ਮੁਸ਼ਕਲਾਂ ਚੇਤੇ ਆਉਂਦੀਆਂ ਅਤੇ ਫਿਰ ਡਰੀਦਾ ਵੀ ਹੁਣ ਸਿਮਰਨ ਕਰ ਲਈਏ ਕਿਤੇ ਮਾਇਆ ਫਿਰ ਚੇਤਾ ਨਾ ਭੁਲਾ ਦੇਵੇ ਰੱਬ ਦਾ। ਕਹਿੰਦਾ ਮੈਨੂੰ ਜਨਮ ਆਪਣਾ ਚੇਤਾ ਹੈ ਵੀ ਸੱਪ ਦੀ ਜੂਨ ਦੇ ਵਿੱਚ ਸਾਂ, ਮੈਂ ਤਾਂ ਆਪਣਾ ਖਾਣਾ ਦਾਣਾ ਲੱਭਣ ਨਿਕਲਿਆ ਪਰ ਲੋਕਾਂ ਨੇ ਫੜ ਕੇ ਕਹਿੰਦੇ ਡੰਡਿਆਂ ਨਾਲ ਸਿਰ ਫੇਂਦਾ ਮੇਰਾ। ਮੈਨੂੰ ਕਹਿੰਦਾ ਉਹ ਵੀ ਚੇਤਾ ਹੈ ਜਦੋਂ ਮੈਂ ਵਿਸ਼ਟਾ ਜਿਹੜੀ ਜੀਵਾਂ ਦੀ ਗੰਦਗੀ ਸਰੀਰ 'ਚੋਂ ਨਿਕਲਦੀ ਹੈ ਉਹ ਖਾ ਕੇ ਆਪਣਾ ਗੁਜ਼ਾਰਾ ਕਰਦਾ ਸੀ, ਇਹੋ ਜਿਹੀ ਜੂਨ 'ਚ ਵੀ ਜਾਣਾ ਪਿਆ। ਮੈਨੂੰ ਉਹ ਵੀ ਕਹਿੰਦਾ ਚੇਤਾ ਹੈ ਜਦੋਂ ਗੰਦਗੀ ਦੇ ਵਿੱਚ ਕੀੜੇ ਬਣ ਕੇ ਰਹਿਣਾ ਪੈਂਦਾ ਹੈ, ਨਾਲੀਆਂ 'ਚ ਕੀੜੇ ਬਣ ਕੇ ਰਹਿਣਾ ਪੈਂਦਾ। ਕਹਿੰਦਾ ਮੈਨੂੰ ਆਪਣੇ ਉਸ ਜਨਮ ਦਾ ਵੀ ਚੇਤਾ ਹੈ ਵੀ ਜਦੋਂ ਕਿਸੇ ਸਰੀਰ 'ਤੇ ਜ਼ਖਮ ਬਣਦਾ ਉਸ ਜ਼ਖਮ ਦੇ ਵਿੱਚ ਵੀ ਜਾ ਕਰਕੇ ਜੂਨੀ ਭੋਗਣੀ ਪੈਂਦੀ ਹੈ, ਜਿੱਥੇ ਪਾਕ ਵਗਦੀ ਹੈ, ਜਿੱਥੇ ਗੰਦਗੀ ਦੀ ਬਦਬੂ ਆਉਂਦੀ ਹੈ ਉੱਥੇ ਜਾ ਕੇ ਜਨਮ ਲੈਣਾ ਪੈਂਦਾ। ਕਹਿੰਦਾ ਮੈਨੂੰ ਉਹ ਵੀ ਜਨਮ ਚੇਤਾ ਹੈ ਜਦੋਂ ਮੈਂ ਗਧੇ ਦੀ ਜੂਨ ਦੇ ਵਿੱਚ ਸਾਂ, ਮੇਰਾ ਮਾਲਕ ਮੇਰੇ 'ਤੇ ਮਣਾ ਮੁਹੀ ਭਾਰ ਢਾਉਂਦਾ ਰਿਹਾ, ਇੱਕ ਦਿਨ ਮੀਂਹ ਪਿਆ ਭਾਰ ਲੱਦਿਆ ਸੀ, ਰਸਤਾ ਗਿੱਲਾ ਸੀ, ਪੈਰ ਤਿਲਕ ਗਏ ਅਗਲੇ ਅੱਗੇ ਨੂੰ ਪਿਛਲੇ ਪਿੱਛੇ ਨੂੰ, ਅਤੇ ਮੇਰਾ ਧੜ ਦੜੰਬ ਕਰਕੇ ਧਰਤੀ 'ਤੇ ਡਿੱਗਾ, ਭਾਰ ਦੇ ਨਾਲ ਮੇਰੇ ਲੱਕ ਦੀ ਹੱਡੀ ਟੁੱਟ ਗਈ ਅਤੇ ਮੇਰੇ ਮਾਲਕ ਨੇ ਮੈਨੂੰ ਸੰਭਾਲਿਆ ਨਹੀਂ, ਉਹਨੇ ਹੋਰ ਆਪਣਾ ਯਤਨ ਕਰਕੇ ਅਤੇ ਹੋਰ ਕਹਿੰਦੇ ਵੀ ਪ੍ਰਬੰਧ ਕਰ ਲਿਆ, ਮੈਨੂੰ ਉੱਥੇ ਪਏ ਨੂੰ ਛੱਡ ਗਿਆ। ਪਾਣੀ ਖਲੋਤਾ ਸੀ ਰਾਹ ਦੇ ਵਿੱਚ, ਆਉਣ ਜਾਣ ਵਾਲਿਆਂ ਨੇ ਵੀ ਮੇਰਾ ਦੁੱਖ ਨਹੀਂ ਮੰਨਿਆ, ਸਗੋਂ ਰਸਤੇ ਦੇ ਵਿੱਚ ਪਾਣੀ 'ਚ ਭਿੱਜੀਏ ਨਾ ਮੇਰੇ ਲੱਕ 'ਤੇ, ਕਹਿੰਦਾ ਵੀ ਪੈਰ ਰੱਖ ਕੇ ਛਾਲ ਮਾਰ ਕੇ ਅੱਗੇ ਲੰਘਦੇ ਰਹੇ ਸੁੱਕੇ ਥਾਂ, ਤੜਫ ਤੜਫ ਕੇ ਮੇਰੀ ਜਾਨ ਨਿਕਲੀ, ਪ੍ਰਾਣ ਨਿਕਲੇ। ਹੁਣ ਸੁਖਦੇਵ ਮੁਨੀ ਕਹਿੰਦਾ ਮੈਨੂੰ ਚੇਤਾ ਹੈ ਵੀ ਇਹ ਬੜਾ ਔਖਾ ਕੰਮ ਹੈ, ਜੇ ਰੱਬ ਦਾ ਨਾਮ ਭੁੱਲ ਜਾਵੇ ਟੇਢੀਆਂ ਜੂਨਾਂ 'ਚ ਜਾਣਾ, ਇਹਦਾ 100 ਦਾ ਹੀ ਗਿਆਨ ਹੈ। ਕਹਿੰਦਾ 84 ਲੱਖ ਭੋਗੀ ਹੈ, ਕਿੱਦਾਂ ਭੋਗੀ ਹੋਏਗੀ? ਇਸ ਕਰਕੇ ਮੇਰੇ 'ਤੇ ਮਾਇਆ ਦਾ ਪ੍ਰਭਾਵ ਪਊ, ਮੈਂ ਜਨਮ ਨਹੀਂ ਲੈਂਦਾ। ਮਾਲਕ ਵੱਲੋਂ ਹੁਕਮ ਹੋਇਆ ਸੀ ਵੀ ਮਾਇਆ ਰੋਕ ਦਿੰਦੇ ਉਹਨਾਂ ਚਿਰ, ਜਦੋਂ ਤੂੰ ਜਨਮ ਲਏਗਾ ਤੇਰੇ 'ਤੇ ਮਾਇਆ ਦਾ ਪ੍ਰਭਾਵ ਨਹੀਂ ਪੈਣ ਦਿਆਂਗੇ, ਤੂੰ ਨਾਮ ਜਪਦਾ ਰਹੀ ਜਿਵੇਂ ਮਾਤਾ ਦੇ ਉਧਰ ਵਿੱਚ ਜਪਦਾ ਰਿਹਾ ਹੈ। ਸੋ ਇਸ ਕਰਕੇ ਮਹਾਰਾਜ ਸਾਹਿਬ ਜੀ ਕਹਿੰਦੇ ਆਉਣ ਜਾਣ ਦਾ ਗੇੜਾ ਪਿਆ ਰਿਹਾ, ਜੰਮਣ ਮਰਨ ਦਾ ਬੜਾ ਔਖਾ, ਫਿਰ ਮਹਾਰਾਜ ਕਿਵੇਂ ਕੱਟਿਆ ਜਾਊ? ਕਹਿੰਦੇ ਕੱਟਿਆ ਗਿਆ, ਸਾਡਾ ਕੱਟਿਆ ਗਿਆ ਨਾ, ਵੇਖ ਸਾਡਾ ਆਉਣਾ ਜਾਣਾ ਹੁਣ ਰਹਿ ਗਿਆ ਹੈ। ਨਾਮ ਜਪਣ ਦਾ ਸਦਕਾ ਗੁਰੂ ਸਾਹਿਬ ਨੇ ਕਿਰਪਾ ਕੀਤੀ, ਆਵਣ ਜਾਣ ਰਹੇ ਵਡਭਾਗੀ, ਵੱਡੇ ਭਾਗ ਇਹੋ ਜਿਹੇ ਪ੍ਰਾਪਤ ਹੋਏ ਵੀ ਹੁਣ ਆਉਣਾ ਜਾਣਾ ਗੇੜੇ ਧੱਕੇ ਖਾਣੇ ਸਭ ਮੁੱਕ ਗਏ ਹਨ, ਸਾਡੇ ਵੀ ਮੁੱਕ ਗਏ ਨੇ, ਜਿਨ੍ਹਾਂ ਦੇ ਵੀ ਭਾਗ ਚੰਗੇ ਨੇ ਨਾਮ ਜਪਣ ਵਾਲਿਆਂ ਦੇ ਉਹ ਸਾਰਿਆਂ ਦੇ ਗੇੜੇ ਧੱਕੇ ਮੁੱਕ ਜਾਂਦੇ ਹਨ। ਨਾਨਕ ਪੂਰਨ ਆਸ ਜੀਓ, ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਵੀ ਉਹਨਾਂ ਦੀਆਂ ਸਾਰੀਆਂ ਹੀ ਆਸਾਂ ਇਛਾਵਾਂ ਪੂਰਨ ਹੋ ਗਈਆਂ ਹਨ। ਸਾਡੀ ਵੀ ਆਸਾ ਸੀ ਜਿਹੜੀ ਆਸ ਲੱਗੀ ਹੋਈ ਸੀ, ਅੰਮ੍ਰਿਤਸਰ ਸਾਹਿਬ ਸਰੋਵਰ ਦੀ ਪੂਰਨਤਾ ਹੋ ਜਾਵੇ, ਹਰਿਮੰਦਰ ਸਾਹਿਬ ਜਿਹੜਾ ਤਿਆਰ ਹੋਵੇ, ਸਾਧ ਸੰਗਤ ਜਿਹੜੀ ਹੈ ਇਹਦੇ ਭਲੇ ਲਈ ਗੁਰਬਾਣੀ ਨੂੰ ਇਕੱਤਰ ਕਰ ਦਈਏ, ਸਾਡੀਆਂ ਸਾਰੀਆਂ ਇਛਾਵਾਂ ਪੂਰੀਆਂ ਹੋ ਗਈਆਂ। ਜਿਹੜੇ ਵੀ ਗੁਰਮੁਖ ਕੋਈ ਇੱਛਾ ਰੱਖ ਕੇ ਬੰਦਗੀ ਕਰਦੇ ਹਨ
ਉਹਨਾਂ ਦੀਆਂ ਖਾਹਿਸ਼ਾਂ ਪੂਰੀਆਂ ਹੋ ਜਾਂਦੀਆਂ ਨੇ, ਕੋਈ ਫੁਰਨਾ ਰਹਿ ਹੀ ਨਹੀਂ ਜਾਂਦਾ, ਸਭ ਖਾਹਿਸ਼ਾਂ ਖਤਮ ਹੋ ਜਾਂਦੀਆਂ ਨੇ ਅਤੇ ਵਾਹਿਗੁਰੂ ਪਰਮੇਸ਼ਰ ਦਾ ਮਿਲਾਪ ਹੁੰਦਾ। ਆਸਾ ਪੂਰਨ ਦੇ ਅਰਥ ਦੋ ਤਰ੍ਹਾਂ ਕਰਦੇ ਆ, ਵੀ ਇੱਕ ਤਾਂ ਜਿਹੜੇ ਬੰਦਗੀ ਕਰਦੇ ਨੇ ਪਹਿਲਾਂ ਕੋਈ ਪ੍ਰਯੋਜਨ ਹੁੰਦਾ ਨਾ, ਵੀ ਸਾਡਾ ਆਹ ਕੰਮ ਹੋ ਜਾਵੇ ਤਾਂ ਅਸੀਂ ਨਾਮ ਜਪਾਂਗੇ, ਉਹ ਜਦੋਂ ਫਿਰ ਜਪਦੇ ਜਪਦੇ ਅਸਲੀ ਗੁਰਮੁਖ ਬਣ ਜਾਂਦੇ ਆ, ਫਿਰ ਪਰਮੇਸ਼ਰ ਕਹਿੰਦਾ ਵੀ ਤੂੰ ਆਹ ਮੰਗਿਆ ਸੀ, ਉਹ ਹੱਥ ਜੋੜਦੇ ਕਹਿੰਦੇ ਨਹੀਂ ਮਹਾਰਾਜ ਤੂੰ ਮਿਲ ਗਿਆ, ਸਾਨੂੰ ਹੁਣ ਕਿਸੇ ਚੀਜ਼ ਦੀ ਲੋੜ ਨਹੀਂ। ਕਹਿੰਦੇ ਮੈਂ ਤਾਂ ਮਿਲ ਗਿਆ ਠੀਕ ਆ, ਪਰ ਜਿਹੜੀ ਖਾਹਿਸ਼ ਰੱਖ ਕੇ ਬੰਦਗੀ ਸ਼ੁਰੂ ਕੀਤੀ ਸੀ ਨਾ, ਉਹ ਵੀ ਹੁਣ ਤੈਨੂੰ ਪਦਾਰਥ ਜ਼ਰੂਰ ਦੇਣਾ ਹੀ ਦੇਣਾ ਹੈ। ਅਤੇ ਅੱਗੇ ਵਾਸਤੇ ਕੋਈ ਇੱਛਾ ਨਾ ਉੱਠੇ, ਉਹ ਫਿਰ ਦਾਤ ਮੰਗ ਲੈਂਦੇ ਨੇ, ਮਹਾਰਾਜ ਹੁਣ ਬਸ ਹੋਰ ਨਾ ਕੁਝ ਮੈਂ ਸੋਚਾਂ ਤੁਹਾਡੇ ਤੋਂ ਬਗੈਰ। ਕਹਿੰਦੇ ਕੋਈ ਨਹੀਂ, ਤੇਰੀਆਂ ਆਸਾਂ ਪੂਰੀਆਂ ਕਰ ਦਿੰਦੇ, ਭਾਵ ਕਿ ਜਿੱਥੋਂ ਆਸਾਂ ਪੈਦਾ ਹੁੰਦੀਆਂ ਨੇ ਉਹ ਖਿਆਲ ਹੀ ਖਤਮ ਕਰ ਦਿੰਦੇ ਆ। ਜਦੋਂ ਹੁਣ ਸਮੁੰਦਰ ਦੇ ਵਿੱਚ ਮਿਲ ਗਈ ਜਾ ਕੇ ਲੂਣ ਦੀ ਡਲੀ, ਫਿਰ ਸਮੁੰਦਰ ਦਾ ਰੂਪ ਹੋ ਗਈ, ਜਿਹੜਾ ਸਮੁੰਦਰ ਦਾ ਰੂਪ ਹੋ ਗਿਆ ਉਹਨੂੰ ਫਿਰ ਹੋਰ ਵੱਖਰਾ ਕੀ ਚਾਹੀਦਾ ਹੈ। ਹੁਣ ਜਿਹੜੇ ਰੱਬ ਦਾ ਹੀ ਰੂਪ ਹੋ ਗਏ, ਬੰਦਗੀ ਕਰਦਿਆਂ ਕਰਦਿਆਂ ਨਾਮ ਜਪਦਿਆਂ ਜਪਦਿਆਂ ਮਿਲ ਹੈ ਸਾਰੰਗ ਪਾਣੀ, ਜਿਹੜੇ ਸਾਰੰਗ ਪਾਣੀ ਨਾਲ ਹੀ ਮਿਲ ਗਏ, ਫਿਰ ਉਹਨਾਂ ਨੂੰ ਵੱਖਰੀ ਚੀਜ਼ ਮੰਗਣ ਦੀ ਇੱਛਾ ਰਹਿ ਨਹੀਂ ਨਾ ਜਾਂਦੀ। ਇਸ ਤਰ੍ਹਾਂ ਸਾਰੀਆਂ ਪਿਛਲੀਆਂ ਕੀਤੀਆਂ ਆਸਾਂ ਵੀ ਪੂਰੀਆਂ ਹੋ ਗਈਆਂ ਅਤੇ ਅਗਲੀਆਂ ਦਾ ਮਨ ਵੀ ਭੋਗ ਹੀ ਪਿਆ, ਉਹ ਵੀ ਸਾਰੀਆਂ ਖਤਮ ਹੋ ਗਈਆਂ ਹਨ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ। ਆਸਾ ਕਿਹਨਾਂ ਦੀਆਂ ਪੂਰੀਆਂ ਹੁੰਦੀਆਂ? ਜਿਹੜੇ ਕਹਿੰਦੇ ਵਾਹਿਗੁਰੂ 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 ਕਰਦੇ ਨੇ। ਨਾਮ ਜਪਣ ਦਾ ਸਦਕਾ ਸੁੱਖ ਆਨੰਦ ਸ਼ਾਂਤੀ ਝਗੜੇ ਕਲੇਸ਼ ਤੋਂ ਖਹਿੜਾ ਛੁੱਟ ਜਾਣਾ, ਪਰਮੇਸ਼ਰ ਦੀ ਪ੍ਰਾਪਤੀ, ਸਭ ਇਛਾਵਾਂ ਪੂਰੀਆਂ ਹੋ ਜਾਣੀਆਂ, ਇਹ ਸਭ ਦਾਤਾਂ ਨਾਮ ਤੋਂ ਮਿਲਦੀਆਂ ਜੇ। ਅਤੇ ਸਤਿਗੁਰੂ ਸਾਹਿਬ ਨੂੰ ਬੇਨਤੀ ਕਰਿਆ ਕਰੋ, ਪਾਤਸ਼ਾਹ ਕਿਰਪਾ ਕਰੋ, ਇਹ ਸਾਰੇ ਦਿਨ ਰਾਤ ਦੇ ਸਮੇਂ ਦੇ ਵਿੱਚੋਂ ਨਿਤਨੇਮ ਦੀ ਦਾਤ ਮਿਲੇ, ਅਤੇ ਇਸ ਤੋਂ ਇਲਾਵਾ ਘੜੀ ਦੋ ਘੜੀਆਂ ਤੇਰਾ ਸਿਮਰਨ ਜ਼ਰੂਰ ਕਰੀਏ ਵੱਖਰਾ,
ਇਹ ਸਿਮਰਨ ਕਰਨ ਦੇ ਨਾਲ ਦੁਨੀਆਂ ਦੇ ਕੰਮ ਵੀ ਸਵਰਦੇ ਨੇ ਅਤੇ ਪਰਲੋਕ ਦਾ ਕਾਰਜ ਵੀ ਸਵਰਦਾ ਜੇ। ਘਰ ਦੇ ਵਿੱਚ ਵੀ ਸ਼ਾਂਤੀ ਆਉਂਦੀ ਹੈ ਅਤੇ ਆਤਮਕ ਤੌਰ 'ਤੇ ਵੀ ਸ਼ਾਂਤੀ ਮਿਲਦੀ ਜੇ। ਸੋ ਇਸ ਕਰਕੇ ਸਿਮਰਨ ਦਾ ਆਸਰਾ ਆਪਾਂ ਜ਼ਰੂਰ ਲੈਣਾ ਹੈ। ਗੁਰ ਸ਼ਬਦ ਦੀ ਵਿਚਾਰ ਕਰਦਿਆਂ ਅਨੇਕਾਂ ਹੀ ਭੁੱਲਾਂ ਗਲਤੀਆਂ ਹੋਈਆਂ ਨੇ। ਸਤਿਗੁਰੂ ਤੇ ਗੁਰੂ ਕੀ ਸੰਗਤ ਬਖਸ਼ਿੰਦ ਬਖਸ਼ਣ ਹਾਰ ਹੈ ਬਖਸ਼ ਲੈਣਾ। ਜਿਸ ਕਾ ਸਾ ਤਿਸ ਦੀ ਫਲ ਪਾਇਆ, ਕਰ ਕਿਰਪਾ ਪ੍ਰਭ ਸੰਗ ਮਿਲਾਇਆ, ਆਵਣ ਜਾਣ ਰਹੀ ਵਡ ਭਾਗੀ, ਨਾਨਕ ਪੂਰਨ ਆਸ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।